नमस्कार, सत श्री अकाल। तुसीं वेख रहे हो इंडिया न्यूज़ पंजाब ते पंजाब पॉइंट। तुहाडा स्वागत है। पंजाब पॉइंट अज गल करांगे अमृतसर च वापरे दर्दनाक सड़क जिहड़ा हादसा जिहड़ा उत्थे वापरिया उसदी, ते खास तौर पर अमृतसर दे विच जो दर्दनाक हादसा वापरिया इस दे लई लापरवाही आखिर इसकी जिम्मेवारी कौन लेगा, अमृतसर हादसे दे लई जिम्मेवार कौन है। अज सब तो वड्डा मुद्दा यही है केंद्र अते पंजाब सरकार वल्लों लोकां दी की मदद की गई, आखिर इन्ना वड्डा हादसा वापरिया केंद्र अते पंजाब सरकार दे वल्लों लोकां दी की मदद की गई, ये जानने की कोशिश करांगे। लोकां च प्रशासन अते पुलिस दे खिलाफ जड़ा है वो क्यों इन्ना गुस्सा दिखाई दिता, आखिर लापरवाही कित्थे दिखाई दिती, की प्रशासन अते पुलिस जड़े ने उन्होंने खाना पूर्ति की परमिशनां दित्तियां गईयां, लोकां च प्रशासन अते पुलिस दे खिलाफ गुस्सा क्यों दिखाई दिता, इन्ने लोकां दी मौत होई आखिर इसका जिम्मेवार कौन है, इन्ना वड्डा हादसा होंदा है दशहरे वाले दिन ते उसका जिम्मेवार कौन है। तुसी अपने सवाल भी सानू पूछ सकते हो, तुसी साडे फेसबुक ते ट्विटर पेज दे राही अपने सवाल जड़े है सानू तुसी भेज सकते हो, नाल नाल असी अपने पैनल दे विच उन्हां सवालां नू भी विचारांगे। सो पंजाब पॉइंट दे विच अज असी गल कर रहे हैं सब तो वड्डे मुद्दे दी, जो कि पंजाब का सब तो वड्डा मुद्दा है कि आखिर इन्ना वड्डा हादसा होंदा पर इसका जिम्मेवार कौन है। खुशियां का वेला गम दे विच तब्दील हो गया ते उस मगरों जांच बिठा दी गई कि आखिर अजिहा क्यों ते किवें होया। अमृतसर च दशहरे दियां खुशियां नू नज़र लग गई ते 60 दे करीब लोकां दियां जानां चलियां गईयां। प्रबंधकों के वलों मंजूरी लैण ते पुलिस वलों मंजूरी देण दे बावजूद भी हादसा हो जाता है, पर रेलवे विभाग नूं कोई भी सूचित नहीं करता उस दशहरे मेले के बारे। सवाल सिर्फ एक कि आखिर किलर ट्रेन के नाल वापरे इस हादसे के नाल 60 लोगों की मौत हुई है तो उसका जिम्मेवार कौन है। छोटी जी रिपोर्ट देखो। ਬੀਤੇ ਦਿਨੀ ਦੁਸ਼ਹਿਰੇ ਦੇ ਦਿਨ ਹੋਏ ਅੰਮ੍ਰਿਤਸਰ 'ਚ ਭਿਆਨਕ ਹਾਦਸੇ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅਜਿਹੇ ਵਿੱਚ ਸਭ ਇਹ ਜਾਣਨਾ ਚਾਹੁੰਦੇ ਨੇ ਕਿ ਕਿਵੇਂ ਖੁਸ਼ੀਆਂ ਦੇ ਤਿਉਹਾਰ 'ਤੇ ਖੁਸ਼ੀਆਂ ਗਮ 'ਚ ਤਬਦੀਲ ਹੋ ਗਈਆਂ। ਆਖਿਰ ਕਿੰਜ ਹੱਸਦੇ ਖੇਡਦੇ ਗੁਰੂ ਨਗਰੀ ਦੇ ਨਿਵਾਸੀਆਂ ਦੇ ਸਾਹਮਣੇ ਇੱਕ ਰੇਲ ਗੱਡੀ ਕਾਲ ਬਣ ਕੇ ਚੁੱਪ ਚੁੱਪੀ 'ਤੇ ਆਈ ਅਤੇ ਉਸਨੇ 59 ਲੋਕਾਂ ਦੀਆਂ ਜ਼ਿੰਦਗੀਆਂ ਖੋ ਲਈਆਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਹਾਦਸਾ ਕਿੰਜ ਵਾਪਰਿਆ। ਅੰਮ੍ਰਿਤਸਰ ਦੇ ਜੋੜਾ ਫਾਟਕ ਨੇੜੇ ਰਾਵਣ ਦਹਿਨ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਰੇਲਵੇ ਫਾਟਕ ਤੋਂ ਕੁਝ ਮੀਟਰ ਹੀ ਦੂਰ ਤੇ ਇਸ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਗਿਆ। ਪਿਛਲੇ ਸਾਲ ਦੁਸਹਿਰੇ ਦਾ ਮੇਲਾ ਇੱਥੇ ਨਹੀਂ ਕਰਵਾਇਆ ਗਿਆ। ਸੰਘਣੀ ਆਬਾਦੀ ਤੇ ਘੱਟ ਥਾਂ ਵਾਲੇ ਇਸ ਇਲਾਕੇ ਦੇ ਵਿੱਚ ਪਿਛਲੇ ਸਾਲ ਇੱਥੇ ਮੇਲਾ ਨਹੀਂ ਕਰਵਾਇਆ ਗਿਆ। 6:15 ਵਜੇ ਰੱਖਿਆ ਗਿਆ ਸੀ ਰਾਵਣ ਸਾੜਨ ਦਾ ਟਾਈਮ। ਚਸ਼ਮਦੀਦਾਂ ਦੇ ਮੁਤਾਬਕ 7 ਵਜੇ ਤੋਂ ਬਾਅਦ ਰਾਵਣ ਦਾ ਦਹਿਨ ਕੀਤਾ ਗਿਆ। ਮੁੱਖ ਮਹਿਮਾਨ ਦੇ ਦੇਰ ਨਾਲ ਪਹੁੰਚਣ ਕਰਕੇ ਰਾਵਣ ਨੂੰ ਦੇਰ ਨਾਲ ਸਾੜਿਆ ਗਿਆ। 7 ਵਜੇ ਜੋੜਾ ਫਾਟਕ ਤੋਂ ਲੰਘੀਆਂ 2 ਟ੍ਰੇਨਾਂ, ਅੰਮ੍ਰਿਤਸਰ ਹਾਵੜਾ ਤੇ ਹੁਸ਼ਿਆਰਪੁਰ ਅੰਮ੍ਰਿਤਸਰ DMU ਲੰਘੀਆਂ ਫਾਟਕ ਤੋਂ। ਹੁਸ਼ਿਆਰਪੁਰ ਤੋਂ ਅੰਮ੍ਰਿਤਸਰ ਆ ਰਹੇ DMU ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ। ਅੰਧੇਰੇ ਦੇ ਕਾਰਨ ਲੋਕਾਂ ਨੂੰ ਨਹੀਂ ਦਿਖੀ ਰੇਲ ਗੱਡੀ ਤੇ ਨਾ ਹੀ ਉਹਨਾਂ ਆਵਾਜ਼ ਸੁਣ ਪਾਏ। ਸਿਰਫ 10 ਸਕਿੰਟਾਂ ਦੇ ਵਿੱਚ ਹੀ DMU ਨੇ ਦਰੜ ਦਿੱਤਾ 59 ਤੋਂ ਵੱਧ ਲੋਕਾਂ ਨੂੰ। 50 ਤੋਂ ਵਧੇਰੇ ਲੋਕ ਹਸਪਤਾਲ 'ਚ ਅਜੇ ਜ਼ੇਰੇ ਇਲਾਜ ਨੇ। ਇੰਡੀਆ ਨਿਊਜ਼ ਪੰਜਾਬ ਕੋਲੋਂ ਉਹ ਦਸਤਾਵੇਜ਼ ਮੌਜੂਦ ਨੇ ਜਿਨ੍ਹਾਂ ਵਿੱਚ ਦੁਸਹਿਰਾ ਕਮੇਟੀ ਦੇ ਵੱਲੋਂ ਪੁਲਿਸ ਵਿਭਾਗ ਤੋਂ ਪਰਮਿਸ਼ਨ ਮੰਗੀ ਗਈ ਅਤੇ ਉਹ ਦਸਤਾਵੇਜ਼ ਵੀ ਮੌਜੂਦ ਨੇ ਜਿਸ ਦੇ ਵਿੱਚ ਸੰਬੰਧਿਤ ਥਾਣੇ ਦੇ ਵੱਲੋਂ ਕੁਝ ਸ਼ਰਤਾਂ ਤੋਂ ਬਾਅਦ ਦੁਸਹਿਰਾ ਮਨਾਉਣ ਦੀ ਇਜਾਜ਼ਤ ਵੀ ਦਿੱਤੀ ਗਈ। ਪਰ ਇਹਨਾਂ ਵਿੱਚ ਕਿਤੇ ਵੀ ਰੇਲ ਵਿਭਾਗ ਦਾ ਜ਼ਿਕਰ ਨਹੀਂ ਹੈ ਤੇ ਨਾ ਹੀ ਉਹਨਾਂ ਨੂੰ ਜਾਣਕਾਰੀ ਦੇਣ ਤੇ ਉਹਨਾਂ ਵੱਲੋਂ ਕੋਈ ਇਜਾਜ਼ਤ ਮਿਲਣ ਦੀ ਗੱਲ ਕਹੀ ਗਈ ਹੈ। ਪਰ ਫਿਰ ਵੀ ਇੰਨੀ ਵੱਡੀ ਤਰਾਸਦੀ ਵਾਪਰ ਗਈ ਤੇ ਕੋਈ ਵੀ ਆਪਣੀ ਜ਼ਿੰਮੇਵਾਰੀ ਲੈਣ ਦੇ ਲਈ ਤਿਆਰ ਨਹੀਂ ਹੈ। ਰਾਵਣ ਕਾ ਰੋਲ ਕਰਤੇ ਥੇ ਸਰਕਾਰ ਕੋ ਹਮਾਰੀ ਹਮਾਰਾ ਜੋ ਹੈ ਕਿ ਸਰਕਾਰ ਕੋ ਸੋਚਣਾ ਚਾਹੀਏ ਕਿ ਅਬ ਕੁਛ ਨਾ ਕੁਛ ਹਮਾਰੇ ਲੀਏ ਜਾਂ ਹਮਾਰੇ ਛੋਟੇ ਵੋ ਉਸਕੀ ਬੀਵੀ ਕੇ ਲੀਏ ਕੋਈ ਨੌਕਰੀ ਵਗੈਰਾ ਜਾਂ ਦੇ
कोई जहाँ उसके सारी उम्र का साधन बनाए कि जो कि कल को भी उसे काम आ जाए। जाने वाला तो चला गया है पर वो थोड़ी ना वापस आएगा, पर जो आगे इसका छोटा बच्चे है वो कहाँ से पलेंगे। एक ही सहारा था वो हमारा। साढ़े जिन्हें भी बच्चे मरे आ उन्होंने भी मत की जाए और मेरे बच्चे की भी मत। मेरे नौ की उम्र छोटी जी है, मेरी पोती अठा महीनों की है। सानू मत की जाए, साड़ी कोई नौकरी भी दी जाए। मेरे इस मगरों सूबे के मुख्यमंत्री कैप्टन अमरिंदर सिंह अपनी पूरी वजारत सने अमृतसर पहुंचे ते उन्हां पीड़ितों का हाल चाल जाणिया। उन्हां अस्पताल जाके जख्मियों की सार लई ते मृतकों के घर वालियां नूं तुरंत मुआवजे की राशि जारी करवाई ते मैजिस्ट्रेट की इनकुआयरी भी ऑर्डर की। एक मैजिस्ट्रेटल इनक्वायरी अनाउंस कर दी है विच इज द जलंधर कमिश्नर और उन्होंने चार हफ्ते दे रहे हैं ताकि एदा पता करके सानू दसन। दैट इज व्हाट सो चार हफ्तों दे विच सानू पता लग जाएगा। इट इज फॉर द मैजिस्ट्रेटल इनक्वायरी टू फाइंड आउट। जीआरपी अपनी करे जो मर्जी अपने करेंगे, लेकिन पंजाब दे वल्लों साडी इन्वेस्टिगेशन साडा जलंधर कमिश्नर क्वेश्चन दैट विल बी आंसर्ड बाय द मैजिस्ट्रेट। आर ऑल टू बी डिसाइडेड बाय द मैजिस्ट्रेट इंक्वायरी वेदर परमिशन वाज गिवन या नॉट गिवन, वेयर वाज इट गिवन फॉर, ये तो वही बताएंगे। पर सूबे दे मुखिया वल्लों कई घंटे बाद मौके ते पहुंचण ते विरोधी धिर दे आगुआ ने भी कई सवाल खड़े किते। ਉਹਨਾਂ ਇਸ ਲਈ ਸੂਬਾ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਗੈਰ ਜ਼ਿੰਮੇਦਾਰਾਨਾ ਰਵੱਈਏ ਅਪਣਾਉਣ ਦੇ ਇਲਜ਼ਾਮ ਲਾਏ। ਜਾਂ ਸੀਡੀ ਮੇ ਜੋ ਆਰਗੇਨਾਈਜ਼ਰ ਹਨ, ਜਾਂ ਮਿਸਿਸ ਡਾਕਟਰ ਨਵਜੋਤ ਕੌਰ ਸਿੱਧੂ ਵੀ ਵਾਂ ਹੈ, ਉਹ ਕਹਿ ਰਹੇ ਹਨ ਕਿ ਦੇਖੋ 5000 ਲੋਕ ਰੇਲਵੇ ਲਾਈਨ ਪੇ ਖੜੇ ਹੈ, ਅਗਰ 500 ਗਾੜੀ ਵੀ ਉਨਕੇ ਉੱਪਰ ਸੇ ਜਾਏ ਵੋ ਜਾਨ ਦੇਨੇ ਕੋ ਤਿਆਰ ਹੈ। ਯੇ ਉਨਕੇ ਆਪਣੇ ਆਰਗੇਨਾਈਜ਼ਰ ਕੇ ਬਿਆਨ ਜੋ ਲਾਈਵ ਟੀਵੀ ਮੇ ਆਇਆ, ਯੇ ਕੋਈ ਮਾਮੂਲੀ ਨੈਗਲੀਜੈਂਸ ਨਹੀਂ ਹੈ। ਗੋਡ ਅਗਰ ਸਟੇਜ ਪੇ ਬੈਠ ਕਰ आप कहो कि ये हमारे लोग 5000 लोग रेलवे ट्रैक पे हैं और 500 गाड़ी ऊपर से जाएंगे फिर भी नहीं हिलेंगे, ये एक्ट ऑफ गॉड है? अगर आप सीडीज रेलवे ट्रैक पे लगाओगे ये कोई एक्ट ऑफ गॉड है? ये एक मास मैसेकर है। वो जो ऑर्गेनाइजर्स हैं, मैं शॉक्ड हूँ, अभी जो FIR इन्होंने रजिस्टर किया है वो अननोन पर्सन पे किए हैं, 4 अननोन पर्सन पे। ये जो कॉन्स्परेटर्स हैं, जो जिन्होंने सारा ऑर्गेनाइज किया है, और जो मैडम सिद्धू यहाँ है उनको आप ऐसे लाइटली करोगे, मुझे लगता है इसकी शर्म वाली बात नहीं है। गौरतलब है कि दशहरा कमेटी वालों पुलिस ते प्रशासन तो परमिशन मंगी गई ते पुलिस वालों दिती भी गई, पर दशहरे दे मेले नेड़े रेलवे लाइन होने का किते भी जिक्र नहीं किया गया ते ना ही रेलवे विभाग नूं जानकारी दिती गई। सो जिथे प्रशासन की इस विच अणगहली दिखाई दे रही है ते उते ही दशहरे मेले के प्रबंधकों वालों भी गैर जिम्मेदाराना रवैया दिखाई दे रहा है। मंच तो जेकर हजारां लोकां दे लाइना ते खड़े होण दा भाषण दिता जा रहा है तो उन्होंने लाइना तो पासे हटण बारे क्यों नहीं किया गया? सो सवाल खड़े होंदे ने कि अमृतसर के दर्दनाक हादसे दे लई जिम्मेवार कौन है? कि दशहरे के प्रबंधकों वालों सिर्फ कागजी परमिशन ही ली गई? कि प्रशासन वालों खाना पूर्ति कर परमिशन दी गई? रेलवे विभाग को सूचित करने की जिम्मेवारी किस दी सी? ब्यूरो रिपोर्ट, इंडिया न्यूज़ पंजाब। सो पंजाब पॉइंट दे विच अज असीं मुद्दा चुकन जा रहे हैं अमृतसर दे विच वापरिया वड्डा दर्दनाक हादसा, आखिर इसका जिम्मेवार कौन है? सो सवाल खड़े होंदे ने कि इन्ना वड्डा हादसा वापर जांदा है पर इसकी जिम्मेवारी कोई भी लैण नूं तैयार नहीं है। सूबा सरकार ने मैजिस्ट्रेट इंक्वायरी ऑर्डर की है, रेल विभाग कहता है कि उन्होंने वालों कोई भी गलती नहीं की गई। दरअसल उन्होंने जी ट्रेनस निकलिया वो अपने तय समय से सही स्पीड तो प्रॉपर सिग्नल देने के दे बावजूद लंघिया ने। सो रेलवे ने इस चीज़ तो पूरी तरह किनारा कर लिया, पासा वल्ट लिया। पर अगर पंजाब सरकार की गल करिए, पंजाब सरकार का कहना है कि इसकी मैजिस्ट्रेट इंक्वायरी होएगी, 4 हफ्तों के रिपोर्ट कही गई है, 4 हफ्तों बाद रिपोर्ट आएगी तो पता चलेगा कि किसकी गलती सी, आखिर गैर जिम्मेदाराना हरकत किधरों हुई। ये दो तस्वीर तुहानूं असीं विखा रहे हैं, एक दशहरा कमेटी की उन्हां ऑर्गेनाइजर्स के वलों परमिशन मंगी गई DCP अमृतसर पुलिस के वलों, ते दूसरा पुलिस की परमिशन जो दी गई है।
सो खास तौर पर पूरी चर्चा के लिए साडा मेहमान जुड़ गए ने, उन्होंने तारुफ तुहाडे नाल करवा देने हैं। रिंपल मिड्डा साहब कांग्रेस पार्टी तो साडे जुड़े ने, प्यारे लाल गर्ग साहब साडे नाल जुड़ गए ने, माहिर दे तौर पर आर के दत्ता जी साबका सुपरिंटेंडेंट रेलवे स्टेशन साडे जुड़ गए ने। सो दत्ता साहब तुहाडा सारिआं दा बहुत बहुत स्वागत है। दत्ता साहब सब तो पहला तो जिस तरह का हादसा वापरिया बहुत मंदभागा है, पर तुसी भी अपनी जिंदगी दे विच एक्सपीरियंस किया जो अजिहे हादसे हो जाते हैं, तो उस तो बाद मैजिस्ट्रेट की इंक्वायरी भी चलो होएगी, पर प्राइमा फेसाई की लगता कितने नैगलीजेंस रह गई, गलती कितने रह गई? गलती सर जड़ी है वो सिविल प्रशासन की है। सिविल प्रशासन चाहिए सी मामूली दी, इन्हों की गलती बहुत जो हादसा होने के बाद बहुत भारी गलती हो गई। वैसे इन्होंने मामूली चाहिए सी, जो इन्होंने परमिशन ली सी, पुलिस की भी परमिशन मिली सी, तो इन्हों चाहिए सीगा जरा ट्रैक की जी जिम्मेदारी होंगी है वह गवर्नमेंट रेलवे पुलिस की होंगी है, मतलब पी आर पी जिन्हों पंजाब रेलवे पुलिस कहती है वह पंजाब पुलिस के अंडर होंगी है, जी आर पी जिन्हों कहते हैं, तो यह चिट्ठी जी है एक उन्होंने रैफर कर दे रेलवे पुलिस न, और दूसरी जो सी है रेलवे प्रशासन न, मतलब अमृतसर स्टेशन न चिट्ठी देंगे। चिट्ठी देने बाद अमृतसर स्टेशन है वह प्रॉपर परमिशन लेके उत्ते कॉशन लगा देंदा, जिहड़ी भी ट्रेन हैगी है वह हौली हौली स्पीड से आती रही जाती रही, और जो स्पीड की रिस्ट्रिक्शन की उन्होंने हरेक ड्राइवर को माना वाला तो ऑर्डर मिलता है, वो लिख के देंगे भी आपने इतने किलोमीटर पे जहाँ पर यह मेला हो रहा है वहां पर एक आदमी को वो रेलवे नियुक्त कर देती है, और फिर वो उसके विसल बजाती हुई उत्थों निकलती रहती है ट्रेन। तुम देखा होगा भी आनंदपुर साहब मेला लगता है, लखां की तादाद लोग आते हैं, फतेहगढ़ साहब मेला लगता है, ट्रेना उतो ट्रैक के उत्तर पास होंगे, आनंदपुर साहब पास होंगे, उत्ते मेला अफसर की साढ़े रेलवे के अफसर की ड्यूटी लगती है, सारी ट्रेना दिन रात पास होंगे रही, पर इन्होंने रेलवे की परमिशन नहीं लेने के कारण और उत्थे एक एल सी डी लगाती अपनी और रेलवे ट्रैक के वाल लगाती, यह जी है सिविल प्रशासन की टोटली गलती है। राइट, ये सिविल प्रशासन की गलती है। इस तो पहला कि मैं मिड्डा साहब तो जवाब लवा, प्यारी लाल गर्ग साहब किमें वेखते हो, बहुत मंदभागा हादसा, बहुत लोगों ने अपन कीमती जाना गवाइया, जो दत्ता साहब ने क्या इतफाक रख दो कि सिविल एडमिनिस्ट्रेशन के पार्ट से लैकनेस की है? ये सारे दे पार्ट से वड्डी गलती जी है वह रेलवे, क्योंकि रेलवे नूं ये कोई अधिकार नहीं है, चाहे उत्थे इड्डी कड़े तो चलो दशहरा सी, मैं कहना रेलवे ट्रैक से सौ बंदा आके खड़ गया फिर गड्डी उन्होंने दड़ के लंघ जाएगी, सड़क के उत्ते मार लिया, किसी नूं कोई सूचना नहीं दी, फिर वह बसा का काम आई उन्होंने मार के लंघ जाना, ये बिल्कुल अपना पल्ला झाड़ रहे ने। बल्कि सब तो वड्डा जिहड़ा गलत बयान दिता है रेलवे मिनिस्टर ने कहा कि यह तो ट्रेसपासर सीगे पसेंजर नहीं सीगे, भले वह मानसो तुसी मंत्री हो एडा वड्डा हादसा वापर गया, इन्ने बंदे मर गए, इन्ने बंदे इंजर हो गए, फट्टड़ हो गए, तुसी घट्टो घट कहो भी जो हो गया वो पड़ताल तो आप बाद च करांगे किहदा कसूर है, पर पहला आप स्टेट सरकार सेंटर सरकार एनजीओ लोकल प्रशासन पुलिस प्रशासन मैडिकल प्रशासन रल के जो इन्हों का कर सकते वह करिए, यह कहन की बजाय उन्हें एको बयान दिता यह ट्रस्ट पासर ने यह जख्मा से लून सड़कने वाली गल सी, दूजा उन्हें कहा भी यह साढ़े पसेंजर ही नहीं है तो साडा कोई कसूर ही नहीं है, ट्रेन की उतो सेफ्टी लंघे उत्थे फाटक ने जौड़ा फाटक कहिंदे ने उहनूं, मैं अमृतसर रहा उत्थों दी लोग ये तो चलो दशहरा सी ऊ भी जदों फाटक क्योंकि बहुती देर बंद रहिंदे ने, अजे तक रेलवे ने उत्थे ओवरब्रिज नहीं बनाया, रेलवे की ड्यूटी सी, इहनूं डायरैक्शनां भी ने सुप्रीम कोर्ट तक दीआं डायरैक्शनां ने भी तुसीं थां थां ते आपदा इहनूं मैन करो, इन्हों का जिहड़ा एक्ट है 1999 का जिहदी 124 सैक्शन च इन्होंने पा रखे भी जिहदे कोल टिकट हो असीं उहनूं कंपनसेशन देनी है, दूजे की कंपनसेशन मन्नोगे किन्नी है? भी जे कोई होर बंदा मर जाता है 6000 रुपया, जे कोई बंदा इंजर हो जाता है तो उहदी दत्त बांह टुट जाती है उहनूं 1500 रुपया, यह कंपनसेशन है। हाई कोर्ट नूं बार बार कहना पिया, दिल्ली हाई कोर्ट ने कहा, बंबे हाई कोर्ट ने कहा भी यह कंपनसेशन रिवाइज करो, तां जाके रिवाइज हुई है। सो रेलवे प्रशासन आपका पल्ला झाड़दा, इन्हां नूं पता ना पता इन्हां दे ट्रेना लंघ रही ने, ट्रेना नूं इह अधिकार तां नहीं ना भी बंदा मार के लंघ जाए, मैं तां कहना वो इलीगल ने, वो जो प्रबंधक सी उन्होंने गलत करिया है, जो उत्थों का प्रशासन उन्हें भी गलत कर घट गलती नहीं इन्हें। राइट राइट, मैं बल्कि एक गल पहली बार कहांगा एक लाइन च नहीं, मैं आपकी गल खत्म कर लगा, ठीक है। मैं अज तक कभी नहीं देखा सी कि मुख्यमंत्री ने इन्नी तेजी नाल एक्ट करिया 5 लाख की कंपनसेशन हस्पतालों च, एस डी पी सी ने कहता मुफ्त इलाज करांगे, फुट से नहीं कहा मुफ्त इलाज करांगे,
ਫਟਾਫਟ ਕੈਬਨਿਟ ਉੱਥੇ ਜਾ ਕੇ ਬਹਿ ਗਈ। ਮੈਨੂੰ ਤਾਂ ਐਂ ਲੱਗਿਆ ਵੀ ਪੰਜਾਬ 'ਚ ਕੋਈ ਬਦਲਾਅ ਆ ਗਿਆ ਹੁੰਦਾ ਇਸ ਐਕਸੀਡੈਂਟ ਨੇ ਸਰਕਾਰ ਨੂੰ ਸ਼ਾਇਦ ਅਕਲ ਦੇ ਦਿੱਤੀ ਵੀ ਕਿੰਨੀ ਤੇਜ਼ੀ ਨਾਲ ਕੰਮ ਕਰਨਾ। ਦੂਜਾ ਸੈਂਟਰ ਗੌਰਮੈਂਟ ਦੇ ਤਾਂ ਪ੍ਰਾਈਮ ਮਿਨਿਸਟਰ ਜੀ ਨੇ ਬੜਾ ਵਧੀਆ ਕਰਿਆ ਵੀ 2 ਲੱਖ ਦੀ ਕੰਪਨਸੇਸ਼ਨ ਤੇ ਕਰਾਂਗੇ, ਪਰ ਇਸ ਤੋਂ ਅੱਗੇ ਤਾਂ ਕੁਛ ਨਹੀਂ। ਜਿਹੜੀ UNO ਤੱਕ ਦੇ ਬਿਆਨ ਆ ਰਹੇ ਨੇ, ਅਫਸੋਸ ਜ਼ਾਹਰ ਕਰਿਆ ਜਾ ਰਿਹਾ, ਜਸਟਿਸ ਟਰੂਡੋ ਅਫਸੋਸ ਜ਼ਾਹਰ ਕਰ ਰਿਹਾ ਹੈ, ਤੇ ਅਸੀਂ ਇਸ ਦੇ ਉੱਤੇ ਰਸ਼ੀਅਨ ਪ੍ਰੈਜ਼ੀਡੈਂਟ ਕਰ ਰਹੇ ਨੇ, ਠੀਕ ਗੱਲ ਹੈ, ਕਿਹੜੀ ਪਾਰਟੀ ਜ਼ਿੰਮੇਵਾਰ ਹੈ, ਕਿਹੜਾ ਪ੍ਰਸ਼ਾਸਨ ਹੈ। ਹਾਂ ਠੀਕ ਹੈ ਠੀਕ ਹੈ, ਮੈਂ ਇਸ ਤੋਂ ਪਹਿਲਾਂ ਕਿ ਆਪਣੇ ਬਿੱਡਾ ਸਾਹਿਬ ਕੋਲ ਜਾਵਾਂ, ਜਗਤਾਰ ਭੁੱਲਰ ਸਾਡੇ ਸਹਿਯੋਗੀ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਹੀ ਮੌਜੂਦ ਨੇ ਘਟਨਾ ਵਾਲੀ ਥਾਂ ਤੇ। ਜਗਤਾਰ, ਕਿਉਂਕਿ ਅਸੀਂ ਹੁਣ ਡਿਸਕਸ ਕਰ ਰਹੇ ਹਾਂ ਕਿ ਆਖਿਰ ਪੜਚੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਦਰਦਨਾਕ ਹਾਦਸਾ ਕਿਉਂ ਵਾਪਰਿਆ, ਵੱਖ ਵੱਖ ਪ੍ਰਤੀਕਰਮ ਨੇ, ਦੱਤਾ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਨੂੰ ਪਹਿਲੇ ਇੰਟੀਮੇਟ ਕਰਨਾ ਚਾਹੀਦਾ ਸੀਗਾ, ਗਰਗ ਸਾਹਿਬ ਦਾ ਬਿਆਨ ਵੀ ਤੁਸੀਂ ਸੁਣਿਆ, ਉਹਨਾਂ ਦਾ ਕਹਿਣਾ ਸੀਗਾ ਕਿ ਇਹ ਅਧਿਕਾਰ ਟ੍ਰੇਨਾਂ ਨੂੰ ਵੀ ਨਹੀਂ ਹੈ, ਰੇਲਵੇ ਨੂੰ ਵੀ ਨਹੀਂ ਹੈ ਕਿ ਲੋਕਾਂ ਨੂੰ ਦਰੜ ਦੇਣ, ਤੁਸੀਂ ਮੌਕੇ 'ਤੇ ਹੋ, ਗਰਾਊਂਡ ਜ਼ੀਰੋ 'ਤੇ ਹੋ, ਸਵੇਰ ਤੋਂ ਲੈ ਕੇ ਲੱਗੇ ਹੋਏ ਹੋ, ਕੀ ਵੇਖਿਆ ਤੁਸੀਂ, ਸੱਚਾਈ ਕੀ ਦਿਖਦੀ ਹੈ? ਦੇਖੋ, ਸਭ ਤੋਂ ਵੱਡੀ ਗੱਲ ਹੈ ਕਿਤੇ ਨਾ ਕਿਤੇ ਗੌਰਵ ਸਮਾਜ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਸਾਰੀ ਪੜ੍ਹਿਆ ਲਿਖਿਆ ਸਮਾਜ ਹੈਗਾ, ਲੇਕਿਨ ਹਾਦਸਾ ਪੰਜਾਬ 'ਚ ਪਹਿਲੀ ਵਾਰ ਪਿਆਊਗਾ 1997 ਦੇ। ਹਾਂ ਬਿਲਕੁਲ, ਕਿਉਂਕਿ ਤਕਨੀਕੀ ਸ਼ਾਇਦ ਖਾਮੀ ਆ ਗਈ ਇਸ ਦੇ ਵਿੱਚ, ਪਰ ਗੱਲ ਬਿਲਕੁਲ ਠੀਕ ਹੈ, ਕਿਉਂਕਿ ਅਜਿਹਾ ਵੱਡਾ ਹਾਦਸਾ ਜਿਹੜਾ ਹੈ, ਬੰਦ ਭਾਗਾ ਜਿਹੜਾ ਇੱਥੇ ਵਾਪਰਿਆ ਹੈ। ਅਤੇ ਮਿੱਡਾ ਸਾਹਿਬ, ਕਿਉਂਕਿ ਹੁਣ ਮੈਂ ਦੁਬਾਰਾ ਜਾਵਾਂਗਾ ਜਗਤਾਰ ਭੁੱਲਰ ਕੋਲੋਂ ਅਤੇ ਉਸ ਤੋਂ ਬਾਅਦ ਦੁਬਾਰਾ ਉਹਨਾਂ ਤੋਂ ਪੁੱਛਾਂਗੇ, ਪਰ ਜਿਹੜਾ ਇੱਕ ਪ੍ਰਾਈਮਾ ਫੇਸੀ ਦਿਖਦਾ ਹੈ ਕਿ ਜਿਹੜਾ ਲੈਕ ਆਫ ਇਹ ਜਿਹੜਾ ਇੰਟੀਮੇਸ਼ਨ ਸੀਗੀ, ਸੂਚਨਾ ਨਹੀਂ ਦਿੱਤੀ ਗਈ, ਇਹ ਸਿਵਲ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਇਕੀ ਦਿਖ ਰਹੀ ਹੈ ਇੱਥੇ। ਗੌਰਵ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਇਹ ਦਰਦਨਾਕ ਹਾਦਸਾ ਹੈ, ਜਿਹੜਾ ਇਹ ਕਾਲ ਰੂਪੀ ਜਿਹੜਾ ਸਾਡੇ ਪੰਜਾਬ ਦੇ ਉਹ ਛੋਟੇ ਛੋਟੇ ਬੱਚੇ, ਮਹਿਲਾਵਾਂ, ਮਰਦ, ਉਹਨਾਂ ਨੂੰ ਸਾਥੋਂ ਖੋ ਕੇ ਲੈ ਗਿਆ, ਔਰ ਉਸ ਦੇ ਉੱਤੇ ਮੈਂ ਅਫਸੋਸ ਜ਼ਾਹਰ ਕਰਦਾ ਹੋਇਆ ਮੈਂ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਮੈਂ ਉਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਪਰਿਵਾਰਾਂ ਨਾਲ ਹਮਦਰਦੀ ਜਤਾਉਂਦਾ ਹੋਇਆ ਅਰਦਾਸ ਕਰਦਾ ਕਿ ਹੇ ਸੱਚਾ ਪਾਤਸ਼ਾਹ, ਉਹ ਜਿਹੜੀਆਂ ਰੂਹਾਂ ਨੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਈਂ। ਇਹ ਜਿਹੜਾ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਅਸਹਿ ਅਤੇ ਅਕਹਿ ਦਰਦ ਹੋਇਆ ਔਰ ਉਹਨਾਂ ਨੇ ਇਹ ਦਰਦ ਮਹਿਸੂਸ ਕੀਤਾ, ਝੰਜੋੜ ਕੇ ਰੱਖ ਦਿੱਤਾ ਸਾਡੇ ਪੰਜਾਬ ਦੇ ਹਰੇਕ ਨਾਗਰਿਕ ਨੂੰ ਇਹ ਜਿਹੜੇ ਹਾਦਸੇ ਨੇ। ਠੀਕ ਹੈ, ਜਿੱਥੇ ਗੱਲ ਆਪਾਂ ਸਿਵਲ ਪ੍ਰਸ਼ਾਸਨ ਦੀ ਕਰ ਰਹੇ ਹਾਂ ਜਾਂ ਵਿਰੋਧੀ ਪਾਰਟੀਆਂ ਜਿਵੇਂ ਲੈਪਟਾਪ ਔਰ ਜਿਸ ਤਰੀਕੇ ਨਾਲ ਵੀਡੀਓ ਔਰ ਤਸਵੀਰਾਂ ਨਾਲ ਰਾਜਨੀਤੀ ਕਰ ਰਹੀਆਂ, ਬਹੁਤ ਗਹਿਰਾ ਦੁੱਖ ਪਹੁੰਚਦਾ ਮਨ ਨੂੰ। ਇਹ ਨਹੀਂ ਹੈ, ਜ਼ਰੂਰ ਰਾਜਨੀਤੀ ਇੱਕ ਜਿਹੜੇ ਲੋਕ ਨੇ ਉਹ ਸਾਫਟ ਟਾਰਗੇਟ ਰਹਿੰਦੇ ਨੇ, ਜਲ ਜ਼ਰੂਰ ਹੈ ਕਿ ਇੱਕ ਜ਼ਿੰਮੇਵਾਰੀ ਸੂਬੇ ਦੇ ਮੁੱਖ ਮੰਤਰੀ ਦੀ ਔਰ ਸਿਵਲ ਪ੍ਰਸ਼ਾਸਨ ਦੀ ਬਣਦੀ ਹੈ, ਪਰ ਮੈਂ ਇਸ ਗੱਲ ਦੇ ਉੱਤੇ ਇੰਨੀ ਕਾਹਲੀ ਪੈ ਜਾਂਦੀ ਹੈ ਸਾਰਿਆਂ ਨੂੰ ਕਿ ਜਿਹੜਾ ਵਕਤ ਉਹ ਜਿਹੜੇ ਜ਼ਖਮੀ ਲੋਕ ਨੇ ਉਹਨਾਂ ਨੂੰ ਸੰਭਾਲਣ ਦਾ ਹੁੰਦਾ, ਉਹ ਜਿਹੜਾ ਵਕਤ ਜਿਹੜੀਆਂ ਜਾਨਾਂ ਬੱਚੀਆਂ ਨੇ ਉਹਨਾਂ ਨੂੰ ਖੂਨ ਦੇਣ ਦਾ, ਉਹਨਾਂ ਨੂੰ ਮੈਡੀਕਲ ਹੈਲਪ ਦੇਣ ਦਾ ਹੁੰਦਾ, ਔਰ ਉਸ ਵੇਲੇ ਜਦੋਂ ਉਸ ਸਮੇਂ ਦੀ ਜਿਹੜੀ ਆ ਗੱਲ ਨਾ ਸੰਭਾਲਦੇ ਹੋਏ ਲੋਕ ਜਦੋਂ ਆਪਣੇ ਆਪਣੇ ਰੋਟੀਆਂ ਸੇਕਣ ਲੱਗ ਜਾਂਦੇ ਨੇ ਉਦੋਂ ਬਹੁਤ ਗਹਿਰਾ ਦੁੱਖ ਪਹੁੰਚਦਾ। ਦੇਖੋ, ਜੇ ਹਾਦਸਾ ਹੋਇਆ ਜਿਸ ਨੂੰ ਆਪਾਂ ਕਦੇ ਵੀ ਜਦੋਂ ਵੀ ਕੋਈ ਐਕਸੀਡੈਂਟ ਵੀ ਹੁੰਦੇ ਨੇ, ਕੋਈ ਬੰਦਾ ਕੋਈ ਵੀ ਗੱਲ ਨੂੰ ਜਾਣ ਬੁੱਝ ਕੇ ਨਹੀਂ ਕਰਦਾ। ਆਹ ਜਿਹੜੀ ਆਪਾਂ ਵਾਰ ਇਸ ਗੱਲ ਦੇ ਉੱਤੇ ਚਰਚਾ ਕਰ ਰਹੇ ਹਾਂ ਕਿ ਸਿਵਲ ਪ੍ਰਸ਼ਾਸਨ ਨੇ ਜੋ ਗਲਤੀ ਕੀਤੀ, ਜਦੋਂ ਤੁਸੀਂ ਗੱਲ ਕਰੋਗੇ ਤਾਂ ਜਿਸ ਤਰੀਕੇ ਨਾਲ ਡਾਕਟਰ ਪਿਆਰੇ ਲਾਲ ਗਰਗ ਜੀ ਨੇ ਗੱਲ ਕੀਤੀ ਹੈ ਕਿ ਹਰੇਕ ਬੰਦੇ ਦਾ, ਰੇਲਵੇ ਦਾ ਔਰ GRP ਦਾ ਆਪਣਾ ਵੀ ਰੋਲ ਹੁੰਦਾ, ਉਹਨਾਂ ਦੀ ਇੱਕ ਜੁਡੀਸ਼ਨ ਹੁੰਦੀ ਹੈ, ਉਸ ਜੁਡੀਸ਼ਨ ਦੇ ਵਿੱਚ ਉਹਨਾਂ ਨੂੰ ਅਵੇਅਰ ਹੋਣਾ ਪੈਂਦਾ ਕਿ ਉੱਥੇ ਵੀ ਕੋਈ ਇਸ ਤਰੀਕੇ ਦਾ ਕੋਈ ਇਵੈਂਟ, ਕੋਈ ਦੁਸ਼ਹਿਰਾ, ਕੋਈ ਹੋਰ ਤਰ੍ਹਾਂ ਦਾ ਤਿਉਹਾਰ ਮਨਾਇਆ ਜਾ ਰਿਹਾ। ਤਾਂ ਇਹ ਇਕੱਲੇ ਸਿਵਲ ਪ੍ਰਸ਼ਾਸਨ ਦੀ ਜਾਂ ਇਕੱਲੇ ਰੇਲਵੇ ਦੀ ਜਾਂ ਇਕੱਲੇ ਜਿਹੜੇ ਆਰਗਨਾਈਜ਼ਰ ਸੀ ਉਹਨਾਂ ਦੀ ਗਲਤੀ, ਆਪਾਂ ਇੱਕ ਦੂਜੇ ਦੇ ਉੱਤੇ ਕੋਈ ਕਿਸੇ ਦੇ ਉੱਤੇ ਥੋਪ ਕੇ ਆਪਦੇ ਆਪ ਨੂੰ ਬਚਾ ਨਹੀਂ ਸਕਦੇ, ਬਚਾ ਨਹੀਂ ਸਕਦੇ। ਠੀਕ ਹੈ ਬਿੱਡਾ ਸਾਹਿਬ, ਆਈ ਜਸਟ ਵਾਂਟ ਟੂ ਹੋਲਡ ਯੂ ਔਨ ਇੱਕ ਮਿੰਟ। ਜਗਤਾਰ ਭੁੱਲਰ, ਤੁਸੀਂ ਕੁਛ ਕਹਿ ਰਹੇ ਸੀਗੇ, ਪੂਰਾ ਦਿਨ ਤੁਸੀਂ ਵੇਖਿਆ, ਕੀ ਤੁਹਾਨੂੰ ਜਾਪਦਾ? ਉਸ ਤੋਂ ਬਾਅਦ ਮਿੱਡਾ ਸਾਹਿਬ ਦਾ ਕਮੈਂਟ ਲੈਂਦਾ ਮੈਂ।
बिल्कुल गौर वाली लगता कि सारे तरफ लापरवाही सी जे प्रशासन की लापरवाही लोगों की भी उन्नी परिवार लापरवाही आ गई तो यह नहीं हो सकता कि पिछले जे 39 साल तो इतने रामलीला हो रही और इस रेलवे लाइन तो बैठ के लोग दशहरा देखते रहे ने कि जे पहला नहीं हादसा होया इस बार भी हादसा नहीं होगा। हादसे को सद्दा दिता गया इतों के प्रशासन ने इतों के लोगों ने रेलवे से बैठ के तुम नज़ारा नहीं दे सकते रेलवे से बैठ के तुम इदा का मनोरंजन नहीं दे सकते है प्रशासन की जरूरत ही इतने भारी सुरक्षा के इंतजाम किए जाते जेडे प्रबंधक ने उन्होंने लोकल पुलिस को लिखा से कि घट्टो घट इतने 20,000 लोगों का कट हो सकता चाहे उन्होंने नंबर की ठीक है मतलब कि उन्होंने कहना सगा कि वड्डी तादाद दे विच लोग पहुंचणगे ते उस तरीके के इंतजाम करने चाहिए है ते उन्होंने सिक्योरिटी कही है। राइट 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 दसो बाद भी सबक नहीं ले गए अमृतसर दे विच पहला हादसा नहीं है देश दे विच बहुत सारे रेल हादसे हो चुके ने ना सूबा सरकार ना सेंटर सरकार ने कोई भी इदां दे पुख्ता प्रबंध नहीं किते कुछ भी नवी नीति नहीं बनाई हैगी ओवर ब्रिज नहीं है अंडर ब्रिज नहीं है अज भी जोड़ा फाटक के लोग दस रहे कि पिछले 17 साल तो सेंटर का कितने उद्घाटन करके गए ने लेकिन लोगों की चरोकरी मांग आ गया लेकिन नाल दी नाल बहुत वड्डी जिला प्रशासन की प्रबंधक कमेटी की स्थानक लोगों की भी जिम्मेवारी बनती है कि तुम रेलवे लाइन से बैठ के यहोजा नज़ारा नहीं दे सकते हालात इदा के बने आ गए सी और जिहड़ी होनी आई आ उसनू भुलाया नहीं जा सकता है लेकिन हुण हर कोई चिक्कड़ सुटन के यतन कर रहे हैं सियासी रोटियां खेडिया जा रही भारतीय जनता पार्टी का रोल श्रोमणी अकाली दल का जिहड़ा रोल हैगा कितना कि कह सकते कि सियासत नू तेज किया जा रहा है लोगों नू भड़काउण दे यतन किए जा रहे हैं लेकिन नाल दी नाल जिन्हां दे पुत गए ने जिन्हां दे कमाउण वाले गए ने जिन्हां दे बच्चे गए ने वह भरपाई सदा नहीं हो सकती गिनती बहुत ज़्यादा गए ने क्योंकि जिहड़े प्रत्यक्ष दर्शी वो दस रहे ने लेकिन फिलहाल कहा जा सकता कि जो इतों के जिला प्रशासन की जिम्मेवारी सी कि DCP ने आके इतने मुआयना किया गया कि छोट बिल्कुल ये सवाल खड़े हो रहे हैं जो आज सारे पंजाब के लोग जानना चाहते हैं कार्रवाई में मंजूरी नहीं दे सकते तुम्हें मौका देखना पड़ेगा DCP ने अगर परमिशन दी है NOC दी है उतों की टीम आनी चाहिए अगर MC म्यूनसिपल कारपोरेशन ने कोई जिम्मेवारी नहीं दी मंजूरी नहीं दी तो वह बैन करना चाहिए सी परमिशन नहीं मिलनी चाहिए थी क्योंकि मैच 10 कदमों के एक पास रामन जलाया जा रहा दूजे पास लोग रेलवे लाइन से बैठ के मजे लै रहे सी और यह हुण कहा जा रहा है कि पिछले साल भी इदा हुंदा रहा उस तो पहले भी इस तरह हुंदा रहा है और रेलवे की स्पीड है ट्रेन की तो रेलवे की स्पीड है वो बरकरार रहेगी लोग पहले भी देखते सीगे कितने कितने कह सकते कि सिस्टम की खराबी आ गया सिस्टम की गलती आ गया प्रशासन की गलती आ गया दशहरा कमेटी की गलती आ बिल्कुल दशहरा कमेटी की गलती है प्रशासन की गलती है सिस्टम की गलती है तुम सुनिया मिड्डा साहब किंदी गलती है तो सिस्टम नू आपां कदों सुधारांगे इस तो पहले मैं संघा साहब का पॉइंट लेना तुहाडे कोल आवांगा संघा साहब क्योंकि जिस तरह तुम वेख रहे हो ग्राउंड जीरो से जगतार पुल्लर साढ़े सहयोगी सवेर तो लगे हुए ने सिस्टम दे विच गलती है दशहरा कमेटी के जिहड़े वो आयोजक ऑर्गेनाइजर्स प्रशासन यानी पुलिस DCP जिन्हां नू लैटर लिखी गई दोनों लैटर इंडिया न्यूज़ पंजाब दे कोलों ने की कहोगे गलती कित्थे रह गई देखो गौरव जी जिहड़ी गलती है पहला तो यह बड़ा ही दुख भरिया समा है सब तो पहला तो ये वास्ते गाइडलाइनस जिहड़ियां हुंदियां वो जरूरी हुंदियां वो अपलाई भी कीतियां जांदियां पर उन्होंने इंप्लीमेंट नहीं किया जाता मैं तो यह कहना भी जदों कोई पोलीटिकल पार्टीज़ के कोई फंक्शन हुंदे है चाहे किसी भी पार्टी के होण उदों प्रशासन पब्बा भार हो जाता उदों उहदे बकायदा रूट्स प्लैन किए जाते हैं बकायदा उहदे विच सेफ्टी पॉइंट व्यू नाल देखिया जाता मैटल डिटेक्टर लाए जाते हैं फेंसिंग लाई जाती है उहदी डी बनाई जाती है भी साडे लीडर ते कोई कुछ सैट ना देवे साडे लीडर नूं कोई कुछ ये ना कर दे हुण उह प्रशासन कित्थे सी प्रशासन नूं टैंपरेरी उत्थे फेंसिंग दा करना चाहीदा सी जे मान लो जगह थोड़ी सी लोकां दीआं भावनावां जुड़ियां ने त्यौहार दे नाल जुड़ियां ने हिंदुस्तान त्यौहारां दा मुल्क है पर उत्थे प्रशासन की जिम्मेवारी बनती सी बई उत्थे जे रेलवे ट्रैक नाल दी लंघदा है उत्थे टैंपरेरी फेंसिंग का अरेंजमेंट किया जाता और अलर्ट किया जाता अज आप कह दिए उस तो बाद कमेटियां बन जांदियां उस तो बाद इनक्वायरियां बैठ जांदियां
ਇਹ ਕਮੇਟੀਆਂ ਇਨਕੁਆਇਰੀਆਂ ਦੀ ਲੋੜ ਨਾ ਪਵੇ, ਜੋ ਰੂਲਸ ਐਂਡ ਰੈਗੂਲੇਸ਼ਨ ਆ ਉਹਨਾਂ ਨੂੰ ਪਹਿਲਾਂ ਪ੍ਰੋਪਰ ਇੰਪਲੀਮੈਂਟ ਕੀਤਾ ਜਾਵੇ। ਇਹਦੇ ਵਿੱਚ ਟੋਟਲ ਕਿਤੇ ਔਰ ਸਭ ਤੋਂ ਵੱਡੀ ਜਿਹੜੀ ਅੱਜ ਗੱਲ ਬਣਦੀ ਹੈ ਉੱਥੋਂ ਦੇ ਲੋਕਾਂ ਨੂੰ ਇਨਸਾਫ ਦੇਣਾ, ਇਹ ਬਣਦਾ ਕਿ ਅੱਜ ਮੈਰਿਟ ਤੇ ਫਿਕਸ ਕੀਤਾ ਜਾਵੇ ਕਿਹਦੀ ਜ਼ਿੰਮੇਵਾਰੀ ਕਿੰਨੀ ਬਣਦੀ ਸੀ, ਕਿਹਦੀ ਕਿੰਨੇ ਬਣਦੀ ਸੀ, ਕਿਹਦੀ ਕਿੰਨੀ ਬਣਦੀ ਸੀ, ਉਹ ਜ਼ਰੂਰ ਲੋਕਾਂ ਨੂੰ ਦੱਸਿਆ ਜਾਵੇ ਅੱਜ, ਜ਼ਰੂਰ ਲੋਕਾਂ ਨੂੰ ਦੱਸਿਆ ਜਾਵੇ। ਰਾਈਟ ਰਾਈਟ ਰਾਈਟ, ਯੂਅਰ ਪੁਆਇੰਟ ਇਜ਼ ਵੈਰੀ ਮੱਚ ਵੈਲਿਡ, ਤੁਹਾਡਾ ਪੁਆਇੰਟ ਬੜਾ ਵੈਲਿਡ ਹੈ। ਆਈ ਵਿਲ ਗੋ ਟੂ ਜਗਤਾਰ ਅਗੇਨ। ਜਗਤਾਰ ਜੀ, ਜਿਸ ਤਰੀਕੇ ਨਾਲ ਤੁਸੀਂ ਵੇਖਿਆ, ਜੋ ਸੰਘਾ ਸਾਹਿਬ ਕਹਿ ਰਹੇ ਨੇ ਜ਼ਿੰਮੇਵਾਰੀ ਫਿਕਸ ਕਰਨੀ ਬਣਦੀ ਹੈ, ਮੈਜਿਸਟ੍ਰੇਟ ਦੀ ਇਨਕੁਆਇਰੀ 4 ਹਫ਼ਤੇ ਬਾਅਦ ਹੋਏਗੀ, ਉਸਦੀ ਰਿਪੋਰਟ ਆਏਗੀ 4 ਹਫ਼ਤੇ ਦੇ ਵਿੱਚ, ਪਰ ਪ੍ਰਾਈਮਾ ਫੇਸਾਈ ਤੁਸੀਂ ਕਿਹਾ ਸਿਸਟਮ ਦੀ ਗਲਤੀ ਲੱਗਦੀ ਹੈ, ਸੰਘਾ ਸਾਹਿਬ ਵੀ ਕਹਿ ਰਹੇ ਹੈ ਐਟਲੀਸਟ ਜੋ ਨੋਰਮਸ ਯਾਨੀ ਰੂਲਸ ਬਣੇ ਹੋਏ ਆ ਪਹਿਲੇ ਉਹਨਾਂ ਨੂੰ ਤਾਂ ਫੋਲੋ ਕਰ ਲਓ। ਤੁਸੀਂ ਉੱਥੇ ਮੌਕੇ 'ਤੇ ਸੀਗੇ, ਕੱਲ੍ਹ ਰਾਤ ਦਾ ਇੰਸੀਡੈਂਟ ਹੈ, ਤੁਹਾਨੂੰ ਲੱਗਿਆ ਕੋਈ ਇੰਤਜ਼ਾਮਾਤ ਉੱਥੇ ਸੀਗੇ ਜਿੱਥੇ ਦੁਸਹਿਰਾ ਮਨਾਇਆ ਜਾ ਰਿਹਾ ਸੀਗਾ, ਤੁਸੀਂ ਰੇਲਵੇ ਟਰੈਕ ਨੂੰ ਛੱਡ ਦਿਓ। ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕਰਨ ਦੀ ਜ਼ਰੂਰਤ ਹੈ। ਆਬਾਦੀ ਵੱਧਦੀ ਜਾ ਰਹੀ ਹੈ, ਟ੍ਰੇਨਾਂ ਵੱਧਦੀਆਂ ਜਾ ਰਹੀਆਂ, ਲੇਕਿਨ ਟਰੈਕ ਘੱਟ ਪੈ ਰਹੇ ਨੇ, ਸ਼ਹਿਰ ਵੱਡੇ ਹੋ ਰਹੇ ਨੇ, ਰੇਲਵੇ ਲਾਈਨਾਂ ਛੋਟ ਆ ਰਹੀਆਂ। ਰੇਲਵੇ ਲਾਈਨ ਦੇ ਪਾਸੇ ਦੋਨੇ ਪਾਸੇ ਬਹੁਤ ਜ਼ਿਆਦਾ ਸੰਘਣੀ ਆਬਾਦੀ ਵਾਲੇ ਘਰ ਆ ਗਏ ਨੇ। ਇਹ ਰੇਲਵੇ ਪ੍ਰਸ਼ਾਸਨ ਨੂੰ, ਅੰਮ੍ਰਿਤਸਰ ਨੂੰ ਸਭ ਤੋਂ ਵੱਧ, ਅੰਬਾਲੇ ਤੋਂ ਬਾਅਦ ਅਗਰ ਰੇਲਵੇ ਸਟੇਸ਼ਨ ਨੂੰ ਕਮਾਈ ਹੁੰਦੀ ਹੈ ਉਹ ਅੰਮ੍ਰਿਤਸਰ ਤੋਂ ਕਮਾਈ ਹੁੰਦੀ ਆ, ਔਰ ਇੱਥੇ ਫੈਂਸਿੰਗ ਪੱਕੇ ਤੌਰ 'ਤੇ ਲੱਗਣੀ ਚਾਹੀਦੀ ਜਿੱਥੇ ਜਿੱਥੇ ਇਹ ਰਿਹਾਇਸ਼ੀ ਏਰੀਆ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਦੇ ਵਿੱਚ ਵੀ ਇੱਕ ਜਾਗਰੂਕਤਾ ਦੀ ਬਹੁਤ ਜ਼ਿਆਦਾ ਲੋੜ ਹੈ। ਇਹ ਨਹੀਂ ਹੈ ਕਿ ਜੇ ਸ਼ਹਿਰ ਦੇ ਵਿੱਚ 50 ਵਾਰਡ ਔਰ 50 ਵਾਰਡਾਂ ਦੇ ਵਿੱਚ ਹੀ ਤੁਸੀਂ ਰਾਵਣ ਨੂੰ ਜਲਾਉਣਾ ਹੈਗਾ, ਪੂਰੇ ਸ਼ਹਿਰ ਦੇ ਵਿੱਚ ਇੱਕ ਰਾਵਣ ਨੂੰ ਕਿਉਂ ਨਹੀਂ ਜਲਾਇਆ ਗਿਆ? ਕਾਮਨ ਇੱਕ ਗਰਾਊਂਡ ਬਣਾਉਣੀ ਚਾਹੀਦੀ ਹਰ ਡਿਸਟ੍ਰਿਕਟ ਦੇ ਵਿੱਚ। ਹੁਣ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸੂਬੇ ਦੇ ਗ੍ਰਹਿ ਸਕੱਤਰ ਨੂੰ ਆਦੇਸ਼ ਦਿੱਤੇ ਹੈਗੇ ਨੇ ਕਿ ਇੱਦਾਂ ਦੀ ਇੱਕ ਨੀਤੀ ਬਣਾਈ ਜਾਵੇ, ਜਦੋਂ ਹਾਦਸਾ ਵਾਪਰਦਾ ਹੈਗਾ ਉਸ ਤੋਂ ਬਾਅਦ ਨੀਤੀਆਂ ਬਣਦੀਆਂ। ਤੁਸੀਂ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਕਿਉਂ ਨਹੀਂ ਨੀਤੀਆਂ ਬਣਾਈਆਂ ਜਾਂਦੀਆਂ? ਇਹ ਸਾਡੇ ਸਰਕਾਰਾਂ ਦੀ ਸੰਜੀਦਗੀ ਆ, ਸਮਾਜ ਪ੍ਰਤੀ, ਆਪਣੇ ਵੋਟਰਾਂ ਪ੍ਰਤੀ। ਔਰ ਸਰਕਾਰਾਂ ਚੰਗੀ ਤਰ੍ਹਾਂ ਜਾਣਦੀਆਂ ਕਿ 5 ਸਾਲ ਬਾਅਦ ਅਸੀਂ ਸ਼ਕਲਾਂ ਦਿਖਾਉਣ ਜਾਣਾ ਹੁੰਦਾ ਲੋਕਾਂ ਦੇ ਘਰਾਂ ਦੇ ਵਿੱਚ, ਉਹਨਾਂ 'ਤੇ ਵੋਟ ਦੇ ਦੇਣੀਆਂ, ਕਿਉਂਕਿ ਲੋਕ ਵੀ ਕਰਪਟ ਹੋ ਚੁੱਕੇ ਨੇ, ਸ਼ਰਾਬ ਪੈਸਾ ਦਾਰੂ ਦੇ ਨਾਲ ਜਦ ਵੋਟਾਂ ਵੇਖਦੇ ਹੋ ਨਾ ਫਿਰ ਇਹੋ ਜਿਹੇ ਹਾਦਸੇ ਹੋਣੇ ਲਾਜ਼ਮੀ ਆ, ਕਿਉਂਕਿ ਸਰਕਾਰਾਂ, ਸਿਆਸੀ ਪਾਰਟੀਆਂ, ਸਿਆਸੀ ਨੇਤਾ ਬਸ਼ਰਮ ਹੋ ਚੁੱਕੇ ਨੇ। ਜਦ ਘਰਾਂ ਦੇ ਵਿੱਚ ਦੀਵੇ ਬੁੱਝਦੇ ਨੇ, ਚੁੱਲ੍ਹੇ ਬੁੱਝਦੇ ਨੇ, ਘਰਾਂ ਦੇ ਚਿਰਾਗ ਮਿਟ ਜਾਂਦੇ ਨੇ, ਤੇ ਫਿਰ ਸਰਕਾਰਾਂ ਦੀਆਂ ਅੱਖਾਂ 'ਚ ਵੀ ਕਹਿ ਸਕਦੇ ਕਿ ਲੋਕ ਦਿਖਾਊ ਹੰਝੂ ਆਉਂਦੇ ਨੇ, ਲੇਕਿਨ ਜਿਨ੍ਹਾਂ ਦੇ ਹੰਝੂ, ਜਿਨ੍ਹਾਂ ਦੇ ਦਿਲ ਵਲੁੰਦਰੇ ਗਏ ਨੇ, ਜਿਨ੍ਹਾਂ ਦੇ ਦਿਲ ਟੁੱਟੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਕਿਸੇ ਵੀ ਨੇਤਾ ਦੀ ਹਿੰਮਤ ਨਹੀਂ ਆ ਗਈ ਕਿ ਉਹਨਾਂ ਨੂੰ ਜਾ ਕੇ ਵਿਧਵਾ ਨੂੰ ਕਿਸੇ ਨੂੰ ਦਿਲਾਸਾ ਦਿੱਤਾ ਜਾਵੇ, ਜਿਨ੍ਹਾਂ ਦੇ ਸਿਰ ਤੋਂ ਸਾਇਆ ਉੱਠ ਚੁੱਕਾ ਅੱਖਾਂ 'ਚ ਅੱਖਾਂ ਪਾ ਕੇ ਸ਼ਾਇਦ ਨਹੀਂ ਵੇਖ ਪਾਣਗੇ। ਬਿਲਕੁਲ ਜਗਤਾਰ, ਬਿਲਕੁਲ ਤੁਸੀਂ ਵਾਜਿਬ ਗੱਲ ਕਹੀ ਕਿ ਇਹ ਸਿਸਟਮ ਜਿਹੜਾ ਹੈ ਇਹ ਕਰਪਟ ਹੋ ਚੱਲਿਆ ਤੇ ਸਿਸਟਮ ਨੂੰ ਸੁਧਾਰਨ ਦੀ ਲੋੜ ਹੈ। ਮੈਂ ਆਪਣੇ ਪੈਨਲਿਸਟ ਕੋਲ ਜਾਊਂਗਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਤੁਸੀਂ ਉੱਥੇ ਰਿਪੋਰਟਿੰਗ ਵੀ ਕਰਨੀ ਹੈ, ਤੁਹਾਡੇ ਤੋਂ ਟਾਈਮ ਟੂ ਟਾਈਮ ਅਸੀਂ ਅਪਡੇਟ ਲੈਂਦੇ ਰਵਾਂਗੇ। ਮਿੱਡਾ ਸਾਹਿਬ, ਸਿਸਟਮ ਦੀ ਗੱਲ ਕਰ ਰਹੇ ਹਾਂ ਅਸੀਂ, ਸਿਸਟਮ ਨੂੰ ਕੌਣ ਸੁਧਾਰੇਗਾ? 1.5 ਸਾਲ ਤੋਂ ਚਲੋ ਤੁਸੀਂ ਸਾਂਭ ਲਈ ਸਰਕਾਰ, ਪਰ 1.5 ਸਾਲ ਦੇ ਵਿੱਚ ਆਪਾਂ ਕਿੰਨਾ ਸੁਧਾਰਿਆ? ਅੱਜ ਪਾਲਿਸੀ ਬਣਾਵਾਂਗੇ, ਕਦੋਂ ਹੋਏਗੀ ਇੰਪਲੀਮੈਂਟ, ਕਦੋਂ ਹੋਏਗੀ? ਗੱਲ ਫਿਰ ਸਿਸਟਮ ਦੀ ਹੈ, ਕੌਣ ਬਣਾਏਗਾ? ਸੰਘਾ ਸਾਹਿਬ ਦੇ ਪੁਆਇੰਟ, ਜਗਤਾਰ ਪੁੱਲਰ ਦੇ ਪੁਆਇੰਟ ਤੁਹਾਨੂੰ ਲੱਗਦੇ ਨਹੀਂ ਕਿ ਵੈਲਿਡ ਨੇ? ਗਰਵ ਜੀ, ਜਿਹੜੀ ਇਹ ਜਿਹੜੀ ਤ੍ਰਾਸਦੀ ਹੈ, ਆਪਾਂ ਇਸ ਦੇ ਉੱਤੇ ਜਿੱਥੇ ਚਰਚਾ ਕਰ ਰਹੇ ਹਾਂ ਕਿ ਜਿਹੜੇ ਮੌਕੇ ਦੇ ਜਿਹੜੇ ਇਤਿਹਾਸ ਲੈਣੇ ਹੁੰਦੇ ਨੇ, ਔਰ ਉਸ ਦੇ ਨਾਲ ਜਿਹੜਾ ਅੱਗੇ ਤੋਂ ਇਹ ਗੱਲ ਨਾ ਵਾਪਰੇ ਉਸ ਦੇ ਉੱਤੇ ਜਿਹੜੇ ਆ ਆਪਾਂ ਚਰਚਾ ਕਰਨੀ ਹੁੰਦੀ ਆ, ਆਪਾਂ ਉਸ ਵੱਲ ਅੱਗੇ ਵੱਧ ਰਹੇ ਹਾਂ। ਮੈਂ ਇਹ ਗੱਲ ਕਹਿਣਾ ਕਿ ਜਿੱਥੇ ਤਾਂ ਮੌਕੇ ਦੀਆਂ ਗੱਲਾਂ ਸਨ, ਜਿਹੜੇ ਵੀ ਲੋਕ ਜ਼ਿੰਮੇਵਾਰ ਨੇ ਉਸ ਦੇ ਉੱਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਪ੍ਰਸ਼ਾਰਥਾ ਜਿਹੜੇ ਕਮਿਸ਼ਨ ਉਹਨਾਂ ਦੇ ਮਜਿਸਟਰੇਟ ਜਿਹੜੀ ਹੈ ਉਹ ਬਿਠਾ ਦਿੱਤੀ ਗਈ ਆ, ਔਰ ਜਿਹੜੀ ਜਾਂਚ ਹੈ ਉਹਨਾਂ ਨੂੰ 4 ਹਫ਼ਤਿਆਂ ਦੇ ਅੰਦਰ ਅੰਦਰ ਕਰਕੇ ਰਿਪੋਰਟ ਦੇਣ ਨੂੰ ਕਿਹਾ ਕਿ ਤਾਂ ਕਿ ਜਿਹੜਾ ਵੀ ਇਸ ਲਈ ਜ਼ਿੰਮੇਵਾਰ ਹੈ ਔਰ ਉਹ ਜਿਹੜਾ ਉਹ ਜਿਹੜੀ ਉਸਦੀ ਜ਼ਿੰਮੇਵਾਰੀ ਨਿਰਧਾਰਿਤ ਕਰਨੀ ਬਣਦੀ ਹੈ ਕਿ ਜਿੱਥੇ ਲੈਕ ਆਫ ਜਿਸਨੂੰ ਆਪਾਂ ਐਕਟ ਕਹਿੰਦੇ ਹਾਂ ਜਾਂ ਜਿਸਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੇ ਆਪਣੀ ਜਿਹੜੀ ਇਹ ਮੰਗ ਕਿਉਂ ਨਹੀਂ ਵਿੱਚ ਰੇਲਵੇ ਦੇ ਟਰੈਕ ਦਾ ਜ਼ਿਕਰ ਕਿਉਂ ਨਹੀਂ ਕੀਤਾ? ਇਹ ਸਾਰੀਆਂ ਗੱਲਾਂ ਜਿਹੜੀਆਂ ਪੜਤਾਲ ਦੇ ਵਿੱਚ 4 ਹਫ਼ਤਿਆਂ 'ਚ ਸਾਹਮਣੇ ਆ ਜਾਣੀਆਂ। ਪਰ ਨਾਲ ਮਿੱਡਾ ਸਾਹਿਬ, ਅਸੀਂ ਜਿਹੜੇ ਹੈ ਜੋ ਜਿੱਥੇ ਸਰਕਾਰ ਤੋਂ ਅਸੀਂ ਇਹ ਉਮੀਦ ਰੱਖਦੇ ਹਾਂ ਕਿ ਸਰਕਾਰ ਆਪਣਾ ਬਣਦਾ ਰੋਲ ਔਰ ਜਿੰਨੇ ਵੀ ਜਿਹੜੇ ਇਤਿਹਾਸ ਨੇ ਇਨ ਫਿਊਚਰ ਵੀ ਇਹ ਜਿਹੜੇ ਹੈ ਉਹ ਉਸਦੇ ਲਈ ਜ਼ਰੂਰ ਇੱਕ ਪਲੈਨਿੰਗ ਹੋਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦੇ ਹਾਦਸੇ ਅਗਾਹਾਂ ਤੋਂ ਨਾ ਵਾਪਰਨ। ਉੱਥੇ ਸਾਨੂੰ ਸਮਾਜਿਕ ਤੌਰ ਦੇ ਉੱਤੇ ਵੀ ਹਰੇਕ ਨੂੰ ਇੱਕ ਜ਼ਿੰਮੇਵਾਰੀ ਆਪਣੀ ਬਣਦੀ ਹੈ ਕਿ ਆਪਾਂ ਜਿਹੜੇ ਹੈ
लगातार जिहड़े रावण दे जिहड़े कद ने उन्हां नूं वड्डे तो वड्डा करदे जा रहे हैं जिहड़ियां ऑर्गेनाइजिंग जिहड़ियां कमेटियां ने और उन्हां दे अंदर बरूद लखां रुपए का भरते जा रहे हैं। इत्थे पंचकूला दे विच 30 लख दा रावण किसी ने बना मारिया और ये जिहड़ियां गल्लां है इस दे उत्ते सानूं एक समाजिक जागृति की भी लोड़ है के और असी अपने वालों पंजाब जागृति कौन लियाएगा मिड्डा साहब जागृति दी तुसी कहदा दित्ता मैं ओही गल लियाएगा कौन मेरे अगली लाइन शायद गौरव जी यही जवाब आ रहा सी कि असी मुख्यमंत्री साहब नू अपने वालों और पार्टी पद्धर दे उत्ते सरकार दे पद्धर दे उत्ते विचार करांगे कि जेड़े भी जेकर क्योंकि कदों भी जदों किसी चीज़ ते रोक लाउण दी कोशिश करदे आ तो फिर एक वावरोला जिहड़ा है धर्म के नाँ के उत्ते एक जात पात के नाँ के उत्ते और ये गल के उत्ते कि ये जिहड़े आ हिंदू जिहड़ियां प्रथावां ने रीति रिवाज ने उन्हां च दखल देंदे ने पर फिर भी असी समाजिक जागृति लियाउंदे होए ये गल अपील करांगे फैसला करन दी कोशिश करांगे कि आने वाले समय दे विच पार्टी तो उपर उठ के एज अ ह्यूमन बीइंग तुहानू की लगता है कि अणगहली है गौरव जी कई बार जो आप किसी हादसे से गल करनी होंगी है तो फिर अतीत कई कोई हादसा जेहन च आ जाता है जिस वेले डब वाली अग्निकांड मलिक साहब आवाज मिल पा रही है हेलो श्वेत मलिक साहब आवाज मिल पा रही है तुहानू हां मिल रही है जी श्वेत मलिक साहब इंडिया न्यूज पंजाब अज असीं पंजाब पॉइंट चर्चा कर रहे हैं कि इस हादसे का जिम्मेवार कौन है कित्थे गलती रहेगी चूक कित्थे रहेगी तुसीं पंजाब भाजपा के प्रधान हो ਤੁਹਾਡਾ ਸ਼ਹਿਰ ਹੈ ਅਸੀਂ ਤੁਹਾਨੂੰ ਸਵੇਰ ਤੋਂ ਵੇਖ ਰਹੇ ਹਾਂ ਤੁਸੀਂ ਵੀ ਉੱਥੇ ਲੋਕਾਂ ਦੇ ਹੰਝੂ ਪੁੰਝਣ 'ਚ ਨਿਕਲੇ ਹੋਏ ਹੋ ਕਿੱਥੇ ਅਣਗਹਿਲੀ ਲੱਗਦੀ ਤੁਹਾਨੂੰ ਰਹਿ ਗਈ ਮੈਂ ਸ਼ੋਕ ਵਿਅਕਤ ਕਰਾਂਗਾ ਥੋੜ੍ਹਾ ਲਾਊਡਲੀ ਬੋਲੋ ਮਲਿਕ ਸਾਹਿਬ ਮੈਂ ਸ਼ੋਕ ਵਿਅਕਤ ਕਰਨਾ ਜੀ ਕਿ ਕੀਮਤੀ ਜਾਨਾਂ ਸਾਡੇ ਤੋਂ ਵਿਛੜ ਗਈਆਂ ਸ਼ਬਦ ਨਹੀਂ ਹੈ ਮੇਰੇ ਕੋਲ ਜਿੰਨਾ ਦੁੱਖ ਹੈ ਸਾਨੂੰ ਸਭ ਨੂੰ ਪਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਜੋ ਦੁਰਘਟਨਾ ਹੋਈ ਹੈ ਇਹਦੇ ਲਈ ਜ਼ਿੰਮੇਵਾਰ ਲੋਕ ਜਿਹੜੇ ਨੇ ਕਾਂਗਰਸ ਦਾ ਇੱਕ ਕਾਊਂਸਲਰ ਦਾ ਬੇਟਾ ਹੈ ਮਿੱਠੂ ਮਦਾਨ ਉਹਨਾਂ ਨੇ ਰੇਲਵੇ ਟਰੈਕ ਦੇ ਬਿਲਕੁਲ ਨਜ਼ਦੀਕ ਇਹ ਕਾਰਜਕ੍ਰਮ ਰੱਖਿਆ ਜਿਹੜਾ ਕਿ ਬਹੁਤ ਜ਼ਿਆਦਾ ਵੱਡੀ ਗਲਤੀ ਸੀ ਔਰ ਉਸ ਤੋਂ ਬਾਅਦ ਉਹਨਾਂ ਨੇ ਪ੍ਰਚਾਰ ਕੀਤਾ ਹਰ ਜਗ੍ਹਾ ਲੋਕਾਂ ਨੂੰ ਬੁਲਾਉਣ ਦੇ ਲਈ ਹਜ਼ਾਰਾਂ ਲੋਕਾਂ ਨੂੰ ਇਹ ਰੇਲਵੇ ਟਰੈਕ ਦੇ ਨਜ਼ਦੀਕ ਇਕੱਠੇ ਕਰ ਲਿਆ ਔਰ ਉਸ ਤੋਂ ਬਾਅਦ LEDs ਲਗਾਈਆਂ ਔਰ ਉਹਨਾਂ ਦੇ ਮੂੰਹ ਰੇਲਵੇ ਟਰੈਕ ਵੱਲ ਕਰਤਾ ਲੋਕਾਂ ਨੂੰ ਪ੍ਰੋਤਸਾਹਿਤ ਵੀ ਕੀਤਾ ਮਜਬੂਰ ਕੀਤਾ ਕਿ LED ਦੇਖਣ ਲਈ ਉਹ ਰੇਲਵੇ ਟਰੈਕ ਤੇ ਖੜੇ ਹੋ ਜਾਣ ਔਰ ਨਵਜੋਤ ਕੌਰ ਸਿੱਧੂ ਜਿਹੜੇ ਕਿ ਪਹਿਲੇ ਝੂਠਾ ਬਿਆਨ ਦਿੱਤਾ ਉਹਨਾਂ ਨੇ ਕਿ ਮੈਂ ਪਹਿਲੇ ਚਲੀ ਗਈ ਸੀ ਵੀਡੀਓ ਆ ਗਿਆ ਜਿਹਦੇ ਵਿੱਚ ਉਹਨਾਂ ਦੀ ਪ੍ਰੈਜੈਂਸ ਵਿੱਚ ਕਿਹਾ ਜਾ ਰਿਹਾ ਕਿ ਹਜ਼ਾਰਾਂ ਲੋਕ ਰੇਲਵੇ ਟਰੈਕ ਤੇ ਖੜੇ ਨੇ ਔਰ 500 ਗੱਡੀਆਂ ਵੀ ਉਹਨਾਂ ਤੋਂ ਲੰਘ ਜਾਣ ਉਹ ਹਿੱਟਣ ਹੱਟ ਗਏ ਨਹੀਂ ਨਵਜੋਤ ਕੌਰ ਸਿੱਧੂ ਨੂੰ ਤੁਰੰਤ ਕਾਰਜਕ੍ਰਮ ਬੰਦ ਕਰਨਾ ਚਾਹੀਦਾ ਸੀ ਔਰ ਜਾਨ ਬਚਾਉਣੀ ਚਾਹੀਦੀ ਸੀ ਉਹ ਉਸ ਵੇਲੇ ਸਸਤੀ ਲੋਕਪ੍ਰਿਯਤਾ ਲੈਣ ਵਿੱਚ ਲੱਗੇ ਰਹੇ ਔਰ ਸੈਂਕੜੇ ਲੋਕ ਜਿਹੜੇ ਨੇ ਆਪਣੀ ਜਾਨ ਗੁਆ ਬੈਠੇ ਨੇ ਮੈਂ ਸਮਝਦਾ ਵਾਂ ਕਿ ਇੱਕ ਵਿਅਕਤੀ ਦੀ ਜਾਨ ਜਾਂਦੀ ਇੰਨੀ ਕੀਮਤੀ ਹੈ ਤੇ ਗਰੀਬ ਲੋਕ ਸੀਗੇ ਰੈਕ ਪਿਕਰ ਸੀਗੇ ਜਿਹੜੇ ਕਿ ਪ੍ਰਵਾਸੀ ਵੀ ਸੀਗੇ ਇਹਨਾਂ ਵਿੱਚ ਜਿਹਨਾਂ ਦੀ ਸੁਣਵਾਈ ਲਈ ਅਸੀਂ ਸਾਰੀ ਰਾਤ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਲੱਗੇ ਰਹੇ ਮੈਂ ਬਹੁਤ ਆਭਾਰੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਰਾਸ਼ਟਰੀ ਅਧਿਅਕਸ਼ ਅਮਿਤ ਸ਼ਾਹ ਜੀ ਦਾ ਵਿੱਤ ਮੰਤਰੀ ਅਰੁਣ ਜੇਤਲੀ ਜੀ ਦਾ ਪ੍ਰਭਾਤ ਜੀ ਦਾ ਸਾਡੀ ਲੀਡਰਸ਼ਿਪ ਦਾ ਜਿਹੜੇ ਕਿ ਮੇਰੇ ਨਾਲ ਕਈ ਵਾਰੀ ਗੱਲ ਕਰ ਚੁੱਕੇ ਨੇ ਇੰਨਾ ਉਹਨਾਂ ਨੂੰ ਚੇਤਾ ਹੈ ਉਹਨਾਂ ਨੇ ਰੇਲ ਮੰਤਰੀ ਨੂੰ ਰਾਤ ਦੇ 12 ਵਜੇ 4 ਘੰਟੇ ਬਾਅਦ ਰੇਲ ਮੰਤਰੀ ਮਨੋਜ ਸਿਨਹਾ ਜੀ ਅੰਮ੍ਰਿਤਸਰ ਪੁੱਜੇ ਔਰ ਆ ਕੇ ਲੋੜੀਂਦੀ ਕਾਰਵਾਈ ਉਹਨਾਂ ਨੇ ਕੀਤੀ ਸਵੇਰੇ 3 ਵਜੇ ਗਵਰਨਰ ਸਾਹਿਬ ਬਦਨੌਰ ਸਾਹਿਬ ਅੰਮ੍ਰਿਤਸਰ ਆ ਗਏ ਪਰ ਅਫਸੋਸ ਹੈ ਕਿ ਕਾਂਗਰਸ ਦੇ ਕੈਪਟਨ ਸਾਹਿਬ 18 ਘੰਟੇ ਬਾਅਦ ਪਹੁੰਚੇ ਔਰ ਉਸ ਤੋਂ ਬਾਅਦ 4 ਹਫ਼ਤੇ ਦੀ ਜਾਂਚ ਬਿਠਾ ਦਿੱਤੀ ਹੈ ਜਿਹਨੂੰ ਕਿ ਕੇਵਲ ਇਹਨੂੰ ਡੈਲਿਊਟ ਕਰਨ ਲਈ ਕੀਤਾ ਮੇਰਾ ਇੱਕ ਮੰਗ ਹੈਗੀ ਹੈ ਕਿ ਜਿਹੜੇ ਲੋਕ ਇਸ ਦੁਰਘਟਨਾ ਲਈ ਔਰ ਇਹ ਜਿਹੜਾ ਮੈਂ ਤੈਨੂੰ ਹੱਤਿਆ ਕਾਂਡ ਕਵਾਂਗਾ ਜ਼ਿੰਮੇਵਾਰ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਪਰ ਸਰਕਾਰ ਦੇ ਦਬਾਅ ਵਿੱਚ ਸੁਰੱਖਿਆ ਏਜੰਸੀਆਂ ਜਿਹੜੀਆਂ ਉਹ ਬੇਬਸ ਨਜ਼ਰ ਆ ਰਹੀਆਂ ਤੁਹਾਡੇ ਅਨੁਸਾਰ ਮਤਲਬ ਕਿ ਹੱਤਿਆ ਕਾਂਡ ਹੈਗਾ ਤੇ ਜਿਹੜੇ ਮੁਜਰਮ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਠੀਕ ਹੈ ਜਿਹਨਾਂ ਆਯੋਜਕਾਂ ਨੇ ਆਯੋਜਨ ਕੀਤਾ ਹੈ ਜਿਹਨਾਂ ਦੀ ਗਲਤੀ ਦੇ ਨਾਲ ਇਹ ਹੋਇਆ ਜਿਹੜੇ ਲੋਕਾਂ ਦਾ ਜਿਹੜੇ ਮ੍ਰਿਤਯੂ ਹੋਈ ਹੈ ਉਹ ਬਿਲਕੁਲ ਜ਼ਿੰਮੇਵਾਰ ਨਹੀਂ ਸੀ ਉਹਨਾਂ ਨੂੰ ਮਜਬੂਰ ਕੀਤਾ ਗਿਆ ਗਰੀਬ ਅਨਪੜ੍ਹ ਲੋਕਾਂ ਨੂੰ ਇਸ ਟਰੈਕ ਦੇ ਉੱਤੇ ਪਹੁੰਚਾਉਣ ਕਿਹਨਾਂ ਨੇ ਮਜਬੂਰ ਕਰਤਾ ਸ਼ਵੇਤ ਮਲਿਕ ਸਾਹਿਬ ਕਿਹਨਾਂ ਨੇ ਕਰਤਾ ਇਹ ਆਯੋਜਕ ਜਿਹੜੇ ਸੀਗੇ ਜਿਹਦੇ ਜੋ ਮਿੱਠੂ ਮਦਾਨ ਜਿਹੜਾ ਕਿ ਆਯੋਜਕ ਸੀ ਸਥਾਨ ਦਾ ਗਲਤ ਚੈਨ ਕੀਤਾ
कोई सुरक्षा की ओदे लिए अप्रूवल नहीं ली ना स्थानीय प्रशासन तो ली ना रेलवे प्रशासन तो ली और रनिंग ट्रैक है जितों ट्रेन रहे कोई फाटक नहीं की गई रनिंग ट्रैक से उत्ते मजबूर किया लोगों को उस ट्रैक के नजदीक ठीक है राइट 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 मिड्डा साहब की कहोगे श्वेत मलिक साहब कह रहे हैं कि यह तो हत्याकांड है कैप्टन साहब 18 घंटे कितने रहे वो सोते रहे बीजेपी सारी पहुंच गई मिड्डा साहब क्विकली बड़ा अफसोस है कि इन्ने जुम्मेवार अहदे ते बैठ के जो ये आगू इन गैर जुम्मेवार गल करते हैं मैनू बड़ी गल्लां सुन के बहुत अजीब लग्या कि किस तरह की हेठली पद्धर की राजनीति ते उतर आते हैं उड़ीक भी नहीं करते कि अफसोसनाक जिहड़ा माहौल है इत्थे जिहड़ा हरेक का जिहड़ा है मन दुखी हो रहा है और हरेक का मन उदास है और उस वेले कुछ गैप और समा तो पा लैन इन्होंने हटना तो हुंदा नहीं राजनीति करन तो पर थोड़ा समा पा सकते ने पर उस तो भी ग्रेज नहीं करते अज सारा दिन अकाली दल दे ये लोग जड़े है उत्थे एक टारगेट बना के नवजोत कौर सिद्धू और उस परिवार नूं क्योंकि सारे लोग जानते ने कि उन्हां दे विरुद्ध जदों भी कोई माड़ी जिही कोई गल आउंदी है कि वे भंगड़े पा के नचण लग जांदे ने और इसलिए इन्होंने अज उत्थे वह नचकार जड़ा है वह अकाली दल दे प्रधान और सारे ने रल के अमृतसर च अज फिर पाया जदों के वह वक्त माहौल ये उसनू समझ ही नहीं पाए और ये जिहड़ी गल है देखो कैप्टन अमरिंदर सिंह जिन्हां दा ऑलरेडी जिहड़ा है 5 दिनां दा इजराइल दा गल्फ दा नेशन दा दौरा सी और उत्थे उन्हां दे ऑलरेडी फिक्स प्रोग्राम सी और उन्होंने उस वेले उधर जाना सी पंजाब दे विच मौजूद नहीं सन वह दिल्ली च सन हाँ। और उसके बावजूद भी उन्होंने मेरे ख्याल दे विच एक मिनट की देरी नहीं लाई ਜਦੋਂ ਉਹਨਾਂ ਨੇ ਉੱਥੋਂ ਇੱਕ ਤੁਰੰਤ ਉਦੇਸ਼ ਕੀਤੇ ਠੀਕ ਹੈ ਉੱਥੇ ਜਿਹੜੇ ਠੀਕ ਹੈ ਮਲਿਕ ਸਾਹਿਬ ਦਾ ਪੁਆਇੰਟ ਲੈ ਲਈਏ ਔਰ ਹੈਲਥ ਸੈਕਟਰੀ ਔਰ ਐਡੀਜੀ ਪੀ ਲਾ ਐਂਡ ਆਰਡਰ ਠੀਕ ਹੈ ਤੁਰੰਤ ਅੰਮ੍ਰਿਤਸਰ ਪਹੁੰਚਣ ਦੇ ਉਹਨਾਂ ਨੂੰ ਉਦੇਸ਼ ਕੀਤੇ ਮਲਿਕ ਸਾਹਿਬ ਔਰ ਉਸ ਦੇ ਨਾਲ ਹੀ ਉਹ ਆਪ ਜਿੰਨੇ ਮੈਂਬਰ ਆਫ ਪਾਰਲੀਮੈਂਟ ਉੱਥੋਂ ਦੇ ਅੰਮ੍ਰਿਤਸਰ ਦੇ ਔਰ ਉੱਥੋਂ ਦੇ ਜਿਹੜੇ ਸਾਡੇ ਵਿਧਾਇਕ ਔਰ ਕੈਬਨਿਟ ਮੰਤਰੀ ਉਹ ਤੁਰੰਤ ਉੱਥੇ ਪਹੁੰਚੇ ਔਰ ਨਾਲ ਦੀ ਨਾਲ ਅਗਲੇ ਦਿਨ ਮਾਨਯੋਗ ਮੁੱਖ ਮੰਤਰੀ ਸਾਹਿਬ ਪਹੁੰਚੇ ਸਾਰਾ ਪ੍ਰਸ਼ਾਸਨ ਮਲਿਕ ਸਾਹਿਬ ਹਰਕਤ ਚ ਕਾਂਗਰਸ ਦਾ ਕਹਿਣਾ ਹੈ ਤੁਸੀਂ ਲਾਸ਼ਾਂ ਦੇ ਵੀ ਸਿਆਸਤ ਕਰਨ ਲੱਗ ਗਏ ਥੋੜਾ ਜਿਹਾ ਟਾਈਮ ਨਹੀਂ ਪਾ ਲੈਂਦੇ ਸ਼ਵੇਤ ਮਲਿਕ ਸਾਹਿਬ ਜੁੜੇ ਹੋਏ ਹੋ ਸੋ ਮਿੰਡਾ ਸਾਹਿਬ ਉਹਨਾਂ ਦਾ ਸੰਪਰਕ ਨਹੀਂ ਹੋ ਪਾ ਰਿਹਾ ਪਰ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਉਹਨਾਂ ਦੀ ਭਾਜਪਾ ਪਹਿਲਾਂ ਪਹੁੰਚ ਗਈ ਅਤੇ ਕਾਂਗਰਸ ਪਿੱਛੇ ਰਹਿ ਗਈ ਸੂਬਾ ਤੁਹਾਡਾ ਭਾਜਪਾ ਅੱਗੇ ਆ ਗਈ ਪਿਆਰੇ ਲਾਲ ਗਰਗ ਸਾਹਿਬ ਇਹ ਸਿਆਸਤ ਵਾਲੀਆਂ ਗੱਲਾਂ ਵੀ ਹੋਣ ਲੱਗ ਗਈਆਂ ਹੁਣ ਇੱਕ ਦੂਸਰੇ ਦੇ ਉੱਪਰ ਛਿੱਟੇ ਪਾਏ ਜਾ ਰਹੇ ਨੇ ਪਰ ਮੌਕਾ ਸਾਹਮਣਾ ਕਿਵੇਂ ਹੈ ਇਹ ਘੱਟ ਦਿਖ ਰਿਹਾ ਹਾਂਜੀ ਬਿਲਕੁਲ ਠੀਕ ਆ ਆਪ ਜੀ ਦੀ ਗੱਲ ਇਹ ਹਾਦਸੇ ਇਹ ਕਾਂਗਰਸ ਸਰਕਾਰ ਹੋਵੇ ਅਕਾਲੀ ਬੀਜੇਪੀ ਹੋਵੇ ਜਾਂ ਕੋਈ ਹੋਰ ਹੋਵੇ ਇਹੋ ਜਿਹੇ ਹਾਦਸੇ ਜਿਹੜੇ ਨੇ ਸਾਨੂੰ ਇਹੋ ਜਿਹੇ ਹਾਦਸੇ ਤੋਂ ਸਬਕ ਲੈ ਕੇ ਅੱਗੇ ਵਧਣਾ ਚਾਹੀਦਾ ਹੈ ਸਰਾਏ ਬੰਜਾਰਾ ਦੇ ਵਿੱਚ ਹਾਦਸਾ ਹੋਇਆ ਉਦੋਂ ਪਹਿਲਾਂ ਜਿਹੜਾ ਇੱਕ ਹਾਦਸਾ ਇਹ ਹੋਰ ਹੋਇਆ ਇਹ ਦੋਨੇ ਹਾਦਸੇ 1998 ਨਵੰਬਰ 'ਚ ਅਤੇ 2001 ਜਨਵਰੀ ਦੇ ਵਿੱਚ ਹੋਏ ਇੱਕ ਸਾਲ ਦੇ 13 ਮਹੀਨਿਆਂ ਦੇ ਅੰਤਰ ਦੇ ਵਿੱਚ ਸਰਾਏ ਬੰਜਾਰਾ ਸਾਧੂਗੜ੍ਹ ਦੇ ਵਿਚਾਲੇ ਜਿਹੜਾ ਰੇਲਵੇ ਦਾ ਹਾਦਸਾ ਹੋਇਆ ਜਿਹੜੀ ਗੁੱਡਸ ਟ੍ਰੇਨ ਉਲਟੀ ਉਹਦਾ ਡਰਾਈਵਰ ਪੈਦਲ ਜਾ ਕੇ ਸਰਾਏ ਬੰਜਾਰਾ ਸੁਨੇਹਾ ਦੇਣ ਜਾ ਰਿਹਾ ਸੀ ਜੇ ਉਹ ਸੁਨੇਹਾ ਉਹਦੇ ਕੋਲ ਪਹਿਲਾਂ ਪ੍ਰਬੰਧ ਹੁੰਦਾ ਤਾਂ ਉੱਥੋਂ ਹੀ ਕਹਿ ਦਿੰਦਾ ਵਾ ਇਹ ਟ੍ਰੇਨ ਦੂਜੀ ਪੱਟੀ 'ਤੇ ਉਲਟ ਗਈ ਮੈਂ ਇਹਦੇ 'ਤੇ ਨਾਟਕ ਲਿਖੇ ਨੇ ਟ੍ਰੇਨਾਂ ਦੇ ਵੱਡੇ ਐਕਸੀਡੈਂਟ ਹੋਏ ਨੇ ਇੱਥੇ 200 ਬੰਦਾ ਮਰਿਆ ਪੱਟੀ 'ਤੇ ਇੱਕ ਟ੍ਰੇਨ ਉਲਟ ਜਾਂਦੀ ਆ ਦੂਜੀ ਪੱਟੀ ਪੈਰ ਜਾਂਦੀ ਆ ਦੂਜੀ ਟ੍ਰੇਨ ਉੱਤੇ ਆ ਜਾਂਦੀ ਹੈ ਸਾਹਮਣੇ ਸਾਹਮਣੇ ਹੁੰਦੇ ਨੇ ਸੋ ਖੰਨੇ ਵਾਲਾ ਐਕਸੀਡੈਂਟ ਸਰਾਏ ਬਰੰਜਾਰਾ ਐਕਸੀਡੈਂਟ ਪੰਜਾਬ ਦੇ 'ਚ ਹੋਏ ਨੇ ਦੂਜੀ ਗੱਲ ਉਹਦੇ ਵਿੱਚੋਂ ਸਿੱਖ ਕੇ ਰੇਲਵੇ ਨੂੰ ਇੱਕ ਗਗਨ ਨਾਂ ਦੀ ਚਿੱਪ ਹੈ ਈਸਰੋ ਨੇ ਬਣਾ ਕੇ ਦਿੱਤੀ ਹੈ ਉਹਦੇ ਵਿੱਚ ਡਰਾਈਵਰ ਨੂੰ ਪਤਾ ਲੱਗ ਜਾਂਦਾ ਵੀ ਟਰੈਕ ਕਲੀਅਰ ਨਹੀਂ ਅੱਗੇ ਉੱਥੇ ਬੰਦੇ ਖੜ੍ਹੇ ਨੇ ਕੀ ਆ ਕੁਛ ਵੀ ਹੈ ਉਹ ਚਿੱਪਾਂ ਕਿੱਥੇ ਗਈਆਂ ਉਹ ਕਿਉਂ ਨਹੀਂ ਲਾਉਂਦੇ ਅਸੀਂ ਟੈਕਨੋਲੋਜੀ ਨਹੀਂ ਵਰਤਦੇ ਸਰਕਾਰ ਜਿਹੜੀ ਹੈ ਪ੍ਰਸ਼ਾਸਨ ਅੱਧਾ ਤਾਂ ਸੁੱਤਾ ਹੀ ਰਹਿੰਦਾ ਉਹਨੂੰ ਤਾਂ ਜਿਵੇਂ ਇਹਨਾਂ ਨੇ ਕਿਹਾ ਹੀ ਹੈ ਸੰਘਾ ਸਾਹਿਬ ਨੇ ਵੀ ਜਦ ਤੱਕ ਕੋਈ ਤਕੜੇ ਬੰਦਿਆਂ ਦਾ ਕੋਈ ਹੋਵੇ ਉਦੋਂ ਤਾਂ ਉਹ ਬੜੇ ਚੇਤਨ ਹੁੰਦੇ ਨੇ ਜਾਂ ਸਧਾਰਨ ਬੰਦਿਆਂ ਦਾ ਉਦੋਂ ਨਹੀਂ ਪਰ ਮੇਰੀ ਇੱਕ ਹੋਰ ਵੀ ਚਿੰਤਾ ਹੈ ਜਿਹੜਾ ਮਰਜ਼ੀ ਧਾਰਮਿਕ ਜਲੂਸ ਐਸੇ ਚੰਡੀਗੜ੍ਹ 'ਚ ਵੀ ਆ 86 ਸੈਕਟਰ ਦੇ ਵਿੱਚ ਪਤਾ ਨਹੀਂ ਕਿੰਨਾ ਉੱਚਾ ਰਾਵਣ ਅਡੋ ਖੁਸ਼ ਹੋ ਕੇ ਦੱਸ ਰਹੇ ਨੇ ਉਹਦੇ ਉੱਚੇ ਰਾਵਣ ਤੋਂ ਫਿਰ ਉੱਥੇ ਬੰਬ ਚੱਲਿਆ ਅਖਬਾਰ 'ਚ ਖਬਰਾਂ ਮੈਂ ਤਾਂ ਉਹੀ ਪੜ੍ਹੀ ਹੈ ਸੋ ਜਿਹੜੀਆਂ ਇਹ ਗੱਲਾਂ ਨੇ ਯਾਨੀ ਕਿ ਵਿੱਚ ਜਿਹੜਾ ਉਹ ਰਾਵਣ ਦੇ ਵਿੱਚ ਬੰਬ ਸੀ ਜਿਹੜੀਆਂ ਅਸੀਂ ਇਹ ਗੱਲਾਂ ਕਰਦੇ ਹਾਂ ਇਹਦੇ ਵਿੱਚ ਸਾਨੂੰ ਇਹ ਦੇਖਣ ਦੀ ਲੋੜ ਹੈ ਕਿ ਜੇ ਧਾਰਮਿਕ ਕਿਸੇ ਵੀ ਜਲੂਸ ਨੂੰ ਕਿੰਨੇ ਜਲੂਸ ਕਹਾ ਚੰਡੀਗੜ੍ਹ 'ਚ ਵੀ ਨਿਕਲਦੇ ਰਸਤੇ ਬੰਦ ਹੁੰਦੇ ਨੇ ਜੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜ਼ੁਰਤ ਕਰਕੇ ਕਹੇ ਵੀ ਇਹਦੇ 'ਤੇ ਮੈਂ ਤੁਹਾਨੂੰ ਆਹ ਜਿਹੜੀਆਂ ਹਦਾਇਤਾਂ ਦਿੰਦਾ
ਤਾਂ ਪੱਕੀ ਗੱਲ ਆ ਵੀ ਉਹਦੀ ਟੱਕ ਦੂਜੇ ਦਿਨ ਬਦਲੀ ਸਸਪੈਂਸ਼ਨ ਹੋਣ ਦੀ ਸੰਭਾਵਨਾ ਰਹਿੰਦੀ ਹੋਈ ਹੈ ਕਿਉਂਕਿ ਪੋਲੀਟਿਕਸ ਜਿਹੜੀ ਹੈ ਉਹ ਦੋਨੇ ਪਾਸੇ ਪਲੇ ਕਰਦੀ ਹੈ ਸੋ ਇਸ ਕਰਕੇ ਪੋਲੀਟੀਸ਼ੀਅਨ ਲੀਡਰ ਹੈ ਸਮਾਜ ਦਾ ਪੋਲੀਟੀਸ਼ੀਅਨ ਨੂੰ ਸਮਾਜ ਨੂੰ ਗਾਈਡ ਕਰਨਾ ਉਹ ਸਾਰੀਆਂ ਪਾਰਟੀਆਂ ਨੂੰ ਵੀ ਤਾਂ ਕਿ ਇਹੋ ਜਿਹੇ ਮਾੜੇ ਹਾਦਸੇ ਨਾ ਹੋਣ ਆਪਾਂ ਰਲ ਕੇ ਸਮਾਜ ਦੇ ਲੋਕਾਂ ਨੂੰ ਸਮਝਾਈਏ ਭਾਈ ਐਂ ਕਰੀਏ ਸਾਨੂੰ ਖੁੱਲ੍ਹ ਦਈਏ ਕਿ ਤੁਸੀਂ ਆਪਦੇ ਨਿਯਮ ਲਾਗੂ ਕਰੋ ਰਾਈਟ ਦੱਸਾ ਤੁਸੀਂ ਦੱਸਤਾ ਕਿ ਇਹ ਸਾਰੇ ਪ੍ਰੀਕੋਸ਼ਨਰੀ ਮੈਜਰ ਚਲੋ ਠੀਕ ਹੈ ਆਪਣੇ ਵੱਲੋਂ ਗਰਗ ਸਾਹਿਬ ਨੇ ਵੀ ਦੱਸਿਆ ਪਰ ਅਗਰ ਟ੍ਰੇਨ ਆ ਰਹੀ ਹੈ ਹਿਊਮਨ ਵੈਲਿਊਸ ਹਿਊਮਨ ਬੀਇੰਗਸ ਦੀ ਇਹ ਤਾਂ ਚੀਜ਼ਾਂ ਕਦਰਾਂ ਕੀਮਤਾਂ ਇਹਦੀ ਤਾਂ ਵੈਲਿਊ ਹੈ ਹਾਂਜੀ ਅਗਰ ਡਰਾਈਵਰ ਨੂੰ ਦਿਖ ਰਿਹਾ ਸਾਹਮਣੇ ਲੋਕ ਖੜੇ ਨੇ ਕਿ ਉਹ ਹੌਲੀ ਨਹੀਂ ਕਰ ਸਕਦਾ ਡਰਾਈਵਰ ਦਾ ਆਈ ਟੈਸਟ ਹੁੰਦਾ ਆਈ ਟੈਸਟ ਕਲੀਅਰੈਂਸ ਤੋਂ ਬਾਅਦ ਹੀ ਡਰਾਈਵਰ ਦੁਬਾਰਾ ਓਕੇ ਹੁੰਦਾ ਗੱਡੀ ਚਲਾਉਂਦਾ ਉਹਨੂੰ 1 ਕਿਲੋਮੀਟਰ ਤੱਕ ਰਸਤਾ ਦਿਖਦਾ ਇੱਥੇ ਹਾਲੇ ਧੁੰਦ ਵੀ ਨਹੀਂ ਪਈ ਅਗਰ ਉਹਨੂੰ ਦਿਖ ਰਿਹਾ ਅੱਗੇ ਟਰੈਕ 'ਤੇ ਲੋਕ ਖੜ੍ਹੇ ਨੇ ਉਹਨੇ ਸਪੀਡ ਘੱਟ ਉਹਨੂੰ ਕਰਨੀ ਚਾਹੀਦੀ ਸੀਗੀ ਅਗਰ ਬਿਲਕੁਲ ਨਾਲ ਜਿਹੜਾ ਫਾਟਕ ਹੈ ਉੱਥੇ ਜਿਹੜਾ ਗੇਟਮੈਨ ਹੈ ਫਾਟਕ ਵਾਲਾ ਹੈ ਉਸਨੂੰ ਵੀ ਇੰਟੀਮੇਟ ਕਰਨਾ ਚਾਹੀਦਾ ਸੀਗਾ ਕਿ ਇੰਨੇ ਲੋਕ ਖੜ੍ਹੇ ਨੇ ਜੀ ਕਿਰਪਾ ਕਰਕੇ ਸੁਪਰੀਡੈਂਟ ਸਾਹਿਬ ਨੂੰ ਦੱਸਣਾ ਚਾਹੀਦਾ ਸੀ ਤੁਸੀਂ ਆਪ ਸੁਪਰੀਡੈਂਟ ਸੀਗੇ ਅਤੇ ਪ੍ਰੀਕੋਸ਼ਨਰੀ ਮੈਜਰਸ ਤੁਹਾਡੇ ਵੱਲੋਂ ਵੀ ਤਾਂ ਚੁੱਕੇ ਜਾ ਸਕਦੇ ਸੀਗੇ ਸਰ ਜੀ ਇਸ ਤਰ੍ਹਾਂ ਹੈ ਤੁਸੀਂ ਜਿਹੜਾ ਰੇਲਵੇ ਦੀ ਟੈਕਨੀਕਲ ਭਾਸ਼ਾ ਸੋਚ ਰਹੇ ਜਿਹੜਾ ਗੇਟਮੈਨ ਹੈ ਗੇਟ ਉਸ ਤੋਂ 400 ਮੀਟਰ ਦੂਰੀ 'ਤੇ ਕਰੋ ਮੀਨਸ ਗੁਲਾਈ ਗੁਲਾਈ ਉੱਥੇ ਹੈਗੀ ਹੈ ਔਰ ਜੇ ਉੱਥੇ 5000 ਬੰਦਾ ਖੜ੍ਹਾ ਵੀ ਹੈ ਉੱਥੇ ਖੜ੍ਹਾ ਕਿਸੇ ਇੰਨੇ ਮੋਬਾਈਲਾਂ 'ਤੇ ਲੋਕ ਮੋਬਾਈਲਾਂ 'ਤੇ ਫੋਟੋ ਬਣਾ ਰਹੇ ਹੈ ਔਰ 10-12 ਹਜ਼ਾਰ ਬੰਦਾ ਗਰਾਊਂਡ 'ਚ ਖੜ੍ਹਾ ਕਿਸੇ ਦੀ ਡਿਊਟੀ ਨਹੀਂ ਬਣਦੀ ਜੀ ਜਾ ਕੇ ਰੇਲਵੇ ਪ੍ਰਸ਼ਾਸਨ ਨੂੰ ਦੱਸਦੇ ਮੋਬਾਈਲ 'ਤੇ ਦੱਸਦੇ 100 ਨੰਬਰ 'ਤੇ ਨਹੀਂ ਕਰਦੇ ਸਾਹਿਬ 1000 ਬੰਦਾ ਟਰੈਕ ਦੇ ਉੱਤੇ ਖੜ੍ਹਾ ਹੈਗਾ ਅਤੇ ਤੁਸੀਂ ਜਿਹੜਾ ਟ੍ਰੇਨਾਂ ਬੰਦ ਕਰ ਦਿਓ ਤੁਸੀਂ ਅਨਾਊਂਸਮੈਂਟ ਕਰੀ ਜਾ ਰਹੇ ਹੋ ਵੀ ਟ੍ਰੇਨਾਂ 'ਤੇ ਖੜ੍ਹੇ ਰਹੋ ਉੱਥੇ ਲਾਈਨਾਂ ਦੇ ਉੱਤੇ ਕਿਆ ਪਬਲਿਕ ਦੀ ਡਿਊਟੀ ਨਹੀਂ ਬਣਦੀ ਨੰਬਰ 2 ਤੁਸੀਂ ਕਹਿ ਰਹੇ ਹੋ ਜੀ ਡਰਾਈਵਰ ਜੇ 90 ਦੀ ਸਪੀਡ 'ਤੇ ਉਹ ਜਿਹੜੀ DMU ਟ੍ਰੇਨ ਹੈ ਉਹਦੀ ਜਿਹੜੀ ਮੈਕਸੀਮਮ ਸਪੀਡ ਹੁੰਦੀ ਹੈ 90 ਦੀ ਹੁੰਦੀ ਹੈ ਠੀਕ ਹੈ ਡਰਾਈਵਰ ਨੂੰ ਕੋਈ ਰਿਟਰਨ ਅਥੋਰਟੀ ਨਹੀਂ ਮਿਲੀ ਹੁੰਦੀ ਜੀ ਜਿਸ ਤਰ੍ਹਾਂ ਆਪਣਾ ਵੀ ਤੁਮਨੇ ਵਹਾਂ ਰੁਕ ਕੇ ਜਾਣਾ ਡਰਾਈਵਰ ਕੋਈ ਅਥੋਰਟੀ ਨਹੀਂ ਹੈ ਡਰਾਈਵਰ ਆਪਣੀ ਸਪੀਡ ਜਾਂਦਾ ਜਿਸ ਤਰ੍ਹਾਂ ਗੁਲਾਈ 'ਤੇ ਉਹ ਦੇਖਦਾ ਹੈ ਪਰ ਡਰਾਈਵਰ ਨੂੰ ਜੇ ਰੋਕੇਗਾ ਉਹਨੂੰ ਇਕਦਮ ਜੇ ਸਪੀਡ ਬ੍ਰੇਕ ਕਰੇਗਾ ਟ੍ਰੇਨ ਪਲਟ ਜਾਏਗੀ ਟ੍ਰੇਨ ਪਲਟੇਗੀ ਜਿਹੜੀ ਟ੍ਰੇਨ ਦੇ ਅੰਦਰ ਬੰਦੇ ਬੈਠੇ ਆ ਉਹ ਵੀ ਮਰ ਜਾਣਗੇ ਟ੍ਰੇਨ ਪਲਟ ਕੇ ਦੂਸਰੀ ਲਾਈਨ 'ਤੇ ਵੀ ਆ ਜਾਏਗੀ ਸਾਰਾ ਅਸਤ ਵਿਅਸਤ ਹੋ ਜਾਏਗਾ ਪ੍ਰੋਗਰਾਮ ਡਰਾਈਵਰ ਜਿਹੜਾ ਹੈਗਾ ਜੇ 90 ਦੀ ਸਪੀਡ 'ਤੇ ਜਾ ਰਿਹਾ ਹੈਗਾ ਅਤੇ ਉਸਨੂੰ ਜੇ ਇਕਦਮ ਉਹ ਬ੍ਰੇਕਿੰਗ ਡਿਸਟੈਂਸ ਕਰੇਗਾ ਉਹਨੂੰ ਰੋਕਣ ਲਈ 600 ਮੀਟਰ ਦੀ ਜਗ੍ਹਾ ਚਾਹੀਦੀ ਹੈ ਮਿਨੀਮਮ 600 ਮੀਟਰ 'ਤੇ ਜਾ ਕੇ ਉਹ ਟ੍ਰੇਨ ਰੁਕਦੀ ਹੈ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਤੁਹਾਡੇ ਵੱਲੋਂ ਤਾਂ ਕੋਈ ਮਤਲਬ ਕਿ ਐਸਾ ਤਰੀਕਾ ਨਹੀਂ ਸੀ ਕਿ ਉਹ ਰੁਕ ਸਕੇ ਪਰ ਸੰਘਾ ਸਾਹਿਬ ਜੋ ਓਵਰਆਲ ਸਿਚੁਏਸ਼ਨ ਅਸੀਂ ਦੇਖੀ ਹੈ ਜਿਹੜੇ ਲੈਪਸਿਸ ਨੇ ਜਿਹੜੀ ਗਲਤੀਆਂ ਨੇ ਉਹ ਦੋਹਾਂ ਪੱਖਾਂ ਤੋਂ ਦਿਖਦੀਆਂ ਸਭ ਤੋਂ ਵੱਡੀ ਨੈਗਲੀਜੈਂਸ ਜਿਹੜੀ ਹੈ ਚਲੋ ਰੇਲਵੇ ਪ੍ਰਸ਼ਾਸਨ ਤਾਂ ਆਪਣੇ ਵੱਲੋਂ ਕਿਤੇ ਨਾ ਕਿਤੇ ਲੀਗਲੀ ਇਹ ਸਹੀ ਹੈ ਜੋ ਗੱਲਾਂ ਦੱਸ ਰਹੇ ਹੈ ਪਰ ਔਰਗੇਨਾਈਜ਼ਰਸ ਅਤੇ ਪ੍ਰਸ਼ਾਸਨ ਖਾਸ ਤੌਰ 'ਤੇ ਅਗਰ ਪ੍ਰਸ਼ਾਸਨ ਨੇ ਇਹ ਪਰਮਿਸ਼ਨਸ ਨੇ ਮੇਰੇ ਹੱਥ ਦੇ ਵਿੱਚ ਜਿਹੜੀ ਅੰਮ੍ਰਿਤਸਰ ਪੁਲਿਸ ਵੱਲੋਂ ਦਿੱਤੀ ਗਈ ਹੈ ਸਭ ਤੋਂ ਪਹਿਲਾਂ ਅਸੀਂ ਇੰਡੀਆ ਨਿਊਜ਼ ਪੰਜਾਬ ਦੇ ਦਰਸ਼ਕਾਂ ਨੂੰ ਵੀ ਦਿਖਾਇਆ ਅਗਰ ਅੰਮ੍ਰਿਤਸਰ ਦੀ ਪੁਲਿਸ ਪਰਮਿਸ਼ਨ ਦੇ ਰਹੀ ਹੈ ਜਿਵੇਂ ਸਾਡੇ ਸਹਿਯੋਗੀ ਜਗਤਾਰ ਭੁੱਲਰ ਦੱਸ ਰਹੇ ਸਨ ਕਿ ਉਹਨਾਂ ਨੇ ਪਰਮਿਸ਼ਨ ਦਿੱਤੀ ਪਰ ਉਹਨੇ ਮੌਕੇ 'ਤੇ ਜਾ ਕੇ ਜਾਇਜ਼ਾ ਨਹੀਂ ਲਿੱਤਾ ਅਗਰ ਉਹਨਾਂ ਪਰਮਿਸ਼ਨ ਦਿੱਤੀ ਤਾਂ ਉਹਨਾਂ ਨੂੰ ਉਸ ਦਿਨ ਉੱਥੇ ਸਿਕਿਉਰਿਟੀ ਵੀ ਉਨੀ ਲਗਾਉਣੀ ਚਾਹੀਦੀ ਸੀ ਜੋ ਨਹੀਂ ਲਗਾਈ ਔਰਗੇਨਾਈਜ਼ਰਸ ਨੂੰ ਆਪਣੇ ਵੱਲੋਂ ਸਿਕਿਉਰਿਟੀ ਚਾਹੀਦੀ ਸੀ ਲਗਾਉਣੀ ਉਹਨਾਂ ਨੇ ਵੀ ਨਹੀਂ ਲਗਾਈ ਗੌਰਵ ਜੀ ਦੇਖੋ ਜਿਹੜੀਆਂ ਇਹ ਰਜਿਸਟਰਡ ਸੰਸਥਾਵਾਂ ਹੁੰਦੀਆਂ ਜੀ ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਅੱਜ ਕੱਲ੍ਹ ਪ੍ਰਾਈਵੇਟ ਸਿਕਿਉਰਿਟੀ ਤੁਸੀਂ ਹਾਇਰ ਕਰ ਸਕਦੇ ਹੈ ਰਾਈਟ ਔਰ ਦੂਜੀ ਸਭ ਤੋਂ ਵੱਡੀ ਗੱਲ ਇਹ ਹੈ ਚਲੋ ਟ੍ਰੇਨ ਹਾਦਸਾ ਹੋਇਆ ਹੋਇਆ ਉਹ 4 ਕਨਾਲਾਂ ਕਿ 6 ਕਨਾਲਾਂ ਜਿੰਨੀ ਜਗ੍ਹਾ ਸੀਗੀ ਉਹਦੇ ਵਿੱਚ ਇੰਨਾ ਇਕੱਠ ਹੋ ਗਿਆ ਸੀ ਕਿ ਸਾਰੇ ਨੋਰਮਸ ਫਾਲੋ ਕੀਤੇ ਗਏ ਸੀ ਉੱਥੇ ਬਾਈ ਚਾਂਸ ਕੋਈ ਹੋਰ ਹਾਦਸਾ ਹੋ ਜਾਂਦਾ ਅੱਗ ਲੱਗ ਜਾਂਦੀ ਕੋਈ ਉੱਥੇ ਫਾਇਰ ਬ੍ਰਿਗੇਡ ਦੀ ਅਵੇਲੇਬਿਲਟੀ ਸੀ ਉੱਥੇ ਜਿਹੜੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਕਿ ਸਟੋਨ ਗਾਰਡਸ ਵਗੈਰਾ ਲੈ ਕੇ ਪਹੁੰਚਿਆ ਜੇ ਉੱਥੇ ਕੋਈ ਭਗਦੜ ਮੱਚ ਜਾਂਦੀ ਉਹਨਾਂ ਕੋਲ ਕੋਈ ਸੇਫਟੀ ਸੀਗੇ ਇਕੁਪਮੈਂਟਸ ਵਗੈਰਾ ਸੀਗੇ ਮੈਂ ਤੁਹਾਨੂੰ ਇਹੀ ਗੱਲ ਕਹਿਣੀ ਚਾਹੁੰਦਾ ਕਿ ਸਰਕਾਰਾਂ ਪਤਾ ਨਹੀਂ ਕਿਉਂ ਸੁੱਤੀਆਂ ਰਹਿੰਦੀਆਂ ਜਾਗਦੀਆਂ ਉਦੋਂ ਆ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲੱਗਿਆ ਮਲੋਟ ਦੇ ਵਿੱਚ December 2016 ਦੇ ਵਿੱਚ ਇੱਕ ਵਿਆਹ ਦੇ ਵਿੱਚ ਸਮਾਗਮ ਦੇ ਵਿੱਚ ਇੱਕ ਆਰਕੈਸਟਰਾ ਵਾਲੀ ਲੜਕੀ ਦੀ ਡੈਥ ਹੋ ਗਈ ਉਸ ਤੋਂ ਬਾਅਦ ਡਾਇਰੈਕਸ਼ਨਸ ਹੋ ਗਈਆਂ DCs ਨੂੰ ਕਿ ਮੈਰਿਜ ਪੈਲਸ ਦੇ ਵਿੱਚ ਕੋਈ ਹਥਿਆਰ ਲੈ ਕੇ ਜਾਊਗਾ ਤਾਂ ਮੈਰਿਜ ਪੈਲਸ ਵਾਲੇ ਤੇ ਪਰਚਾ ਦਰਜ ਕਰ ਦਿਓ ਨੋਰਮ ਉਹ ਪਹਿਲਾਂ ਵੀ ਹੈਗੇ ਆ ਉਹ ਅਪਲਾਈ ਤੇ ਇੰਪਲੀਮੈਂਟ ਉਹਨਾਂ ਚਿਰ ਨਹੀਂ ਕੀਤੇ ਜਾਂਦੇ ਜਿੰਨਾ ਚਿਰ ਕਿਸੇ ਦੀ ਬਲੀ ਨਾ ਦਿੱਤੀ ਜਾਵੇ ਇਹ ਸਰਕਾਰਾਂ ਜਿਹੜੀਆਂ ਹੈਗੀਆਂ ਸਮੇਂ ਦੀਆਂ ਇਹ ਕਿਤੇ ਵੀ ਆਮ ਲੋਕਾਂ ਦੀ ਜਾਨ ਨੂੰ ਪ੍ਰਾਇਓਰਟੀ ਨਹੀਂ ਦਿੰਦੀਆਂ ਗਈਆਂ ਅੱਜ ਤੁਸੀਂ ਦੇਖ ਲਓ ਹਾਦਸੇ ਸਟ੍ਰੇ ਐਨੀਮਲਸ ਦੇ ਨਾਲ ਕਿੰਨੇ ਹੁੰਦੇ ਆ ਘਰੋਂ ਬੰਦਾ ਕੰਮ ਤੇ ਗਿਆ ਕੀ ਹੋ ਗਿਆ ਠੀਕ ਹੈ ਐਕਸੀਡੈਂਟ ਹੋ ਗਈ ਡੈਥ ਹੋ ਗਈ ਇਹ ਕੋਈ ਗੱਲਾਂ ਯਾਰ ਅੱਜ ਤੱਕ 70 ਸਾਲ ਆਜ਼ਾਦੀ ਨੂੰ ਹੋ ਗਏ ਠੀਕ ਹੈ ਅੱਜ ਮੇਰੀ ਗੱਲ ਸੁਣੋ ਕੁਝ ਰਾਈਟ ਤੁਹਾਡੀ ਬੜਾ ਵੈਲਿਊ ਪੁਆਇੰਟ ਹੈ ਗਣੇਸ਼ ਗਣੇਸ਼ ਲੈਟ ਮੀ ਲਿਸਨ ਗਣੇਸ਼ ਮਹਾਉਤਸਵ ਲੰਘਿਆ
ਵਿਸਰਜਨ ਤੇ ਕਿੰਨੇ ਹਾਦਸੇ ਹੁੰਦੇ ਆ, ਉੱਥੇ ਸੇਫਟੀ ਜੈਕਟਸ, ਮੋਟਰ ਬੋਟ ਜਿੱਥੇ ਵਿਸਰਜਨ ਹੋਣਾ ਉੱਥੇ ਪ੍ਰਬੰਧ ਕਰਦਾ ਐਡਮਿਨਿਸਟ੍ਰੇਸ਼ਨ? ਉੱਥੇ ਕੋਈ ਪ੍ਰਬੰਧ ਹੁੰਦਾ? ਦੱਸੋ, 30 ਸਾਲ ਹੋ ਗਏ ਉੱਥੇ ਦੁਸਹਿਰਾ ਲੱਗਦੇ ਨੂੰ, ਇਹ ਕਹਿੰਦੇ ਸੀਗੇ, ਪਰ ਉੱਥੇ ਕੋਈ ਪ੍ਰਸ਼ਾਸਨ ਦਾ ਪ੍ਰਬੰਧ ਹੁੰਦਾ ਸੀ ਵੀ ਅੱਗ ਲੱਗ ਗਈ, ਫਾਇਰ ਬ੍ਰਿਗੇਡ ਚਾਹੀਦੀ, ਉਹ ਚਾਹੀਦੀ ਹੈ। ਵੈਲਿਡ ਨੇ, ਮੈਂ ਵਾਈਂਡ ਅਪ ਕਰਾਂਗਾ, ਬਹੁਤ ਘੱਟ ਸਮਾਂ। ਮਿੱਡਾ ਸਾਹਿਬ, ਸੰਘਾ ਸਾਹਿਬ ਜੋ ਕਹਿ ਰਹੇ ਨੇ ਗਲਤ ਇਤਫਾਕ ਰੱਖਦੇ ਹੋ, ਜਦੋਂ ਹਾਦਸਾ ਹੋ ਜਾਂਦਾ ਤਾਂ ਹੀ ਕੰਨਾਂ ਦੇ ਜੂੰ ਰੇਂਗਦੀ ਹੈ, ਉਦੋਂ ਹੀ ਆਪਾਂ ਜਾਗਦੇ ਹਾਂ। 40 ਸੈਕਿੰਡ ਓਨਲੀ ਮਿੱਡਾ ਸਾਹਿਬ। ਗੌਰਵ ਜੀ ਗੱਲ ਇਹ ਹੈ ਕਿ ਜਿਹੜਾ ਸਰਕਾਰ ਦਾ ਰੋਲ ਹੁੰਦਾ ਹੈ, ਉਸ ਰੋਲ ਦੇ ਵਿੱਚ ਜਿਹੜਾ ਅਸੀਂ, ਇਹ ਨਹੀਂ ਹੈ ਕਿ ਅਸੀਂ ਕੋਈ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਾਂ ਜਾਂ ਅਸੀਂ ਕਿਸੇ ਤਰੀਕੇ ਦੇ ਕੋਈ ਇਨ ਫਿਊਚਰ ਜਿਹੜੇ ਆ ਉਹ ਪ੍ਰੀਕੋਸ਼ਨਸ ਨਹੀਂ ਲਵਾਂਗੇ, ਇਸ ਤਰ੍ਹਾਂ ਦੀ ਗੱਲ। ਪਰ ਨਾਲ ਦੀ ਨਾਲ ਗੱਲ ਇਹ ਹੈ ਕਿ ਜਿਹੜੀ ਜਿੰਨੀ ਦੇਰ ਅਵੇਅਰਨੈਸ, ਜਿੰਨੀ ਦੇਰ ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ ਨਾਗਰਿਕ ਜਿਹੜਾ ਉਹ ਇੱਕ ਜਿਸ ਨੂੰ ਕਹਿੰਦੇ ਆ ਚੁਕੰਨਾ ਨਹੀਂ ਹੁੰਦਾ, ਜਿੰਨੀ ਦੇਰ ਉਹ ਸੁਚੇਤ ਨਹੀਂ ਹੁੰਦਾ, ਔਰ ਉਨੀ ਦੇਰ ਜਿਹੜੀ ਹੈ ਸਰਕਾਰਾਂ ਬੇਵਸ ਹੋ ਜਾਂਦੀਆਂ, ਜਦੋਂ ਜਿਹੜੇ ਹੈ ਉਹ ਜਿਹੜੇ ਨੋਰਮ ਨੇ, ਜਦੋਂ ਇਹਨਾਂ ਨੇ ਹਥਿਆਰਾਂ ਦੀ ਗੱਲ ਕੀਤੀ, ਅਵੇਅਰ ਹੋਣ ਦੀ ਲੋੜ ਹੈ, ਪਰ ਤੁਹਾਨੂੰ ਵੀ ਜਾਗਣ ਦੀ ਲੋੜ ਹੈ, ਤੁਸੀਂ ਵੀ ਰੂਲ ਬਣਾਓ, ਆਮਦਨੀ ਸ਼ਾਰਟ ਟਾਈਮ ਆਇਆ ਚੱਲ ਜਾਏਗਾ, ਆਮਦਨੀ ਸ਼ਾਰਟ ਆਫ ਟਾਈਮ, ਤੁਹਾਡੀ ਗੱਲ ਠੀਕ ਹੈ, ਲੋਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਹੈ ਤੇ ਸਰਕਾਰਾਂ ਨੂੰ ਵੀ ਚੁਸਤ ਹੋਣ ਦੀ ਲੋੜ ਹੈ। ਕਾਗਜ਼ੀ ਸਿਰਫ ਤੁਸੀਂ ਪਰਮਿਸ਼ਨਾਂ ਨਾ ਦਿਓ, ਜਾ ਕੇ ਮੌਕੇ ਤੇ ਮੁਆਇਨਾ ਵੀ ਕਰੋ, ਤੁਸੀਂ ਆਪਣੇ DCP ਸਾਹਿਬ, ਕਮਿਸ਼ਨਰ, ਉਹਨਾਂ ਨੂੰ ਵੀ ਹਦਾਇਤਾਂ ਕਰੋ ਕਿ ਕਾਗਜ਼ੀ ਖਾਨਾ ਪੂਰਤੀ ਨਾ ਕਰੋ, ਕਿਸੇ ਪ੍ਰੈਸ਼ਰ 'ਚ ਆ ਕੇ ਬਲਕਿ ਜਾ ਕੇ ਕੰਮ ਵੀ ਕਰੋ। ਤੁਸੀਂ ਸਾਰੇ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਪੰਜਾਬ ਪੁਆਇੰਟ 'ਚ ਅਜੇ ਨਹੀਂ ਜਾ ਸਕਦੇ ਹੋ, ਧੰਨਵਾਦ।